बिस्मिल्लाहिर्रहमानिर्रहीम, अस्सलाम अलैकुम, सत श्री अकाल, प्रणाम दोस्तों। तुहाडा अपना बेली, तुहाडा अपना भाई, तुहाडा अपना वीर नवी सहर तुहाडी खिदमत च अज एक नवी दास्तान, नवी स्टोरी, नवी वीडियो लैके हाजिर होया है। दोस्तों उम्मीद है कि साडी अज दी ए स्टोरी, अज दी ए वीडियो काफ़ी देर तक तुहाडे ज़हन ते महफूज रहेगी। दोस्तों असीं जिक्र करांगे भाई मुहम्मद अख्तर दा, जो कि पिंड लैड़ी दे रहण वाले ने, जो पाकिस्तानी तरफों लाइन ऑफ कंट्रोल ते पाकिस्तान दा आखिरी पिंड है। तो दोस्तों असी उन्हां कोलों उन्हां दी आप बीती सुनांगे, जिदे विच जिक्र ये होएगा कि वो किस तरह बार्डर देखणगे और बार्डर तो इंडियन BSF ने किस तरह उन्होंने कैप्चर किया और कैप्चर करने तो बाद की उन्होंने बीती और किन्नी देर वो इंडियन जिहड़ी फोर्सेज ने उन्होंने तहवील च रहे। कैद के दौरान दोस्तों असी भी पुछांगे कि उन्होंने कड़ी परेशानी आई और कड़ी मुसीबतों का उन्होंने सामना किया और अपना ये वक्त जरा उन्होंने किस तरह गुजारिया और फिर किस तरह पाकिस्तान अज साडे नाल गुफ्तगू करने वाले वो बने। तो दोस्तों आओ फिर भाई अख्तर नाल मुलाकात करने हैं। तो असी जा रहे जी उन्होंने पिंड लैड़ी, तो इस वक्त तकरीबन असी दूर हाँ उन्होंने पिंड तो 1 किलोमीटर दूर हाँ, तो समझ लो कि बार्डर तो असी तकरीबन 1.5 किलोमीटर दूर हाँ इस वक्त। यह रस्ता जरा जा रहा है बार्डर की तरफ जा रहा है, शिमाली तरफ जैसे जम्मू कश्मीर की तरफ जा रहा है, तो आखिरी पिंड है बार्डर से जिना जिथे असी साड़ी जी मंजिल है। दोस्तों तुहाड़ी अखां सामने साडा कल्चर, तुहानू फसल नज़र आ रही है, ये मकई की फसल है और काफ़ी अच्छी फसल है। तो असी दोस्तों ये दसना चाहते हैं कि पाकिस्तान का जरा बार्डर एरिया वो ही तुसी देखो कितना जरखेज है, किस किस तरह की इत्थे फसल होंदी है, ये बहुत ही अच्छी फसल। तो दोस्तों आओ फिर चलने आ पिंड लैड़ी, उत्थे जाके मुलाकात करने आ। दोस्तों भाई अख्तर के डेरे से असी पहुँच चुके हैं। ये पिंड जिहड़ा ये पाकिस्तान का आखिरी पिंड है बार्डर के, जैसा कि तुहानू ए टावर नज़र आ रहा है, पाकिस्तानी चेकपोस्ट का टावर है। तो आओ तुहानू असी ये डेरा दिखाने और भाई नाल मुलाकात कराने, उन्हां दी आप बीती सुनने। माशाल्लाह उन्हां दा डेरा है। ए दोस्तों हर तरह के इत्थे पौधे लगे ने, जैसा कि तुसी देख सकते हो। ए दोस्तों छोटी जी एक मस्जिद है नमाज वगैरह पढ़ने वास्ते, और बेहतरीन किस्म का प्लाट कंगी पाम। दोस्तों तुसी देख सकते हो कि पाकिस्तान का ये आखिरी पिंड है और आखिरी पिंड का ये नज़ारा तुहाडी नज़र सामने है। एक दरवाजा इस साइड नूं है, ते आओ तुहानूं चबूतरे ते लै जाने आ। दोस्तों पाकिस्तान की तरक्की तुहाडी नज़र के सामने है, ये पाकिस्तान का आखिरी पिंड है बिल्कुल बार्डर पे। यह हिस्सा जिहड़ा कोई शादी वगैरह होए पिंड की, कोई महफल होए, कोई होर कोई किसी किस्म की कोई तकरीबात हो, इस जगह पर रात को इस्तेमाल की जाती है। और यह शेड है ये बारिश में भी मददगार साबित होता है। दोस्तों तुसी देख सकते हो कि यह सामने टावर नज़र आ रहा है, पाकिस्तान का आखिरी पिंड है, लैड़ी ना है पिंड का। ये दूसरी साइड से जो इंडिया वाली साइड के पिंड ने, वो सानू बजुर्गों को पता चला कि केसो कमोर पिंड है, ये बिल्कुल थोड़ा जहा इस साइड से मगरब वाली साइड से नंगा माजरा पिंड है, बिल्कुल इन्हों का फासला आपस में 1.5-2 किलोमीटर का। तो आओ फिर भाई जान मुलाकात करने और उन्होंने उन्होंने आप बीती सुनने। सर जी अस्सलाम वालेकुम, सनाओ क्या हाल जी, ठीक हो? ठीक ठाक, खरीद है, सेहत ठीक है? अल्लाह। अपना जरा तारीफ करो साडे दोस्तां नाल कि तुहाडा नाम की है। मेरा नाम जनाब अख्तर, अख्तर लैड़ी दा मैं रहण वाला। लैड़ी ए जेड़ा आखरी पिंड है पाकिस्तान? हां जी, बिल्कुल आखरी
ਸਿਲੰਡਰ ਜੀ ਬਾਰਡਰ ਦਾ। ਅੱਛਾ, ਇਸ ਤੋਂ ਅੱਗੇ ਕੋਈ ਪਿੰਡ ਨਹੀਂ, ਇਸ ਤੋਂ ਅੱਗੇ ਇੰਡੀਆ। ਤੇ ਅਸੀਂ ਦੋਸਤ ਸਾਰੇ ਸਿਰਫ ਤੁਹਾਡੇ ਕੋਲੋਂ ਅਸੀਂ ਤੁਹਾਡੀ ਉਹ ਦਾਸਤਾਨ ਸੁਣਨਾ ਆ ਕਿ ਬੜੇ ਮੁਸ਼ਤਾਕਾਂ ਅਸੀਂ ਸੁਣਨਾ ਚਾਹੁੰਦੇ ਹਾਂ ਕਿ ਉਹ ਦਾਸਤਾਨ ਸਾਨੂੰ ਸੁਣਾਓ, ਤੁਹਾਡੇ ਨਾਲ ਉਹ ਕੀ ਹੋਈ ਬੀਤੀ ਸੀ ਜਦੋਂ ਬਾਰਡਰ ਦੇਖਣ ਗਏ ਸੋ ਜ਼ਰਾ। ਹਾਂਜੀ, ਅਤੇ ਸਾਨੂੰ ਜ਼ਰਾ ਦੋਸਤਾਂ ਨੂੰ ਆਪਣੀ ਉਹ ਕਹਾਣੀ ਸੁਣਾਓ ਜ਼ਰਾ, ਆਪ ਬੀਤੀ। ਮੈਨੂੰ ਆਪ ਬੀਤੀ ਇਹ ਆ ਜੀ, ਮਹਿਮਾਨ ਸੀ ਜਫਰਵਾਲ ਦਾ ਮੇਰੇ ਨਾਲ। ਅੱਛਾ, ਉਹ ਕਹਿਣ ਲੱਗਾ ਕਿ ਯਾਰ ਬਾਰਡਰ 'ਤੇ ਚਲੀਏ ਜ਼ਰਾ। ਅੱਛਾ, ਮੈਂ ਯਾਰ ਚੱਲ। ਉੱਥੇ ਜਨਾਬ ਬਾਰਡਰ 'ਤੇ ਗਏ ਹਾਂ, ਸਾਡੇ ਕੋਲ ਰੇਡੂਆ ਸੀ, ਉਹ ਵਾਇਰਲੈਸ ਸੈੱਟ, ਉਹਦਾ ਛੋਟਾ ਰੇਡੂ ਨਹੀਂ ਹੱਥ 'ਚ ਫੜਨਾ। ਹਾਂਜੀ ਹਾਂਜੀ ਹਾਂਜੀ, ਉਹ ਅਸੀਂ ਮੈਚ ਲੱਗਾ ਦਾ ਸੀ ਵੈਸਟ। ਸਾਡੇ ਦੋਸਤਾਂ ਨੂੰ ਦੱਸੋ ਜ਼ਰਾ ਕਿ ਕਿਹੜੇ ਸੰਨ ਦੀ ਗੱਲ ਹੈ ਇਹ? ਸੰਨ 94 ਦੀ ਗੱਲ ਹੈ ਜੀ। ਅੱਛਾ, ਸੰਨ 94 ਦੀ। ਹਾਂਜੀ, 94 ਦਾ 11ਵਾਂ ਮਹੀਨਾ ਸੀ। ਅੱਛਾ, ਔਰ 20 ਤਰੀਕ ਸੀ ਉਦੋਂ ਬੇਨਜੀਤ ਦੀ ਹਕੂਮਤ ਸੀ ਨਵਾਜ਼ ਸ਼ਰੀਫ ਦੀ। ਮੇਰਾ ਖਿਆਲ ਆ ਰਿਹਾ ਇੰਡੀਆ ਦੇ ਦਲੇਰ ਜਵਾਨ ਤੁਸੀਂ ਦੇਖੋ, ਉਹਨਾਂ ਨੇ ਜਨਾਬ ਸਾਨੂੰ ਰੇਡੂਏ ਤੋਂ ਘੇਰਾ ਪਾ ਲਿਆ। ਕਿਹਨਾਂ ਕੋਲ ਰੇਡੂਆ? ਹਾਂ, ਅੱਛਾ, ਉਹਨਾਂ ਨੇ ਸਮਝਿਆ ਕਿ ਪਤਾ ਨਹੀਂ ਕੀ ਹੈ ਇਹਨਾਂ ਕੋਲ, ਵਾਇਰਲੈਸ ਹੈ, ਇਹ ਮੁਜਾਹਦ ਨੇ ਜਾਸੂਸ ਨੇ ਜਾਂ ਇਹ ਖਾਣ ਨੇ। ਮੈਂ ਉਹਨਾਂ ਨੂੰ ਬੜਾ ਆਖਿਆ, ਮੈਂ ਯਾਰ ਸਾਹਮਣਾ ਸਾਡਾ ਪਿੰਡ ਹੈ, ਜ਼ਮੀਨਾਂ ਨੇ ਸਾਡੀਆਂ, ਅਸੀਂ ਘੁੰਮਣ ਫਿਰਨ ਵਾਸਤੇ ਆਏ ਹਾਂ, ਇਹ ਮਹਿਮਾਨ ਬੰਦਾ ਮੇਰੇ ਨਾਲ। ਲੇਕਿਨ ਉਹਨਾਂ ਨੇ ਆਖਿਆ ਨਾ ਜੀ, ਅਭੀ ਤੋ ਆਪਕੋ ਜੋ ਹੈ ਨਾ ਜਾਣਾ ਪੜੇਗਾ ਹਮਾਰਾ। ਕਿਹੜੀ, ਉਰਦੂ ਬੋਲਦੇ ਹੈ? ਉਰਦੂ? ਹਾਂ। ਅੱਛਾ, ਉਹ ਮੇਰੇ ਨਾਲ ਦਾ ਸੀ ਵਿਚਾਰਾ, ਸ਼ਹਿਰੀ ਮਾਹੌਲ ਦਾ ਮੁੰਡਾ, ਯੂਨੀਫਾਰਮ ਚ ਨਾ ਸਾਰੇ? ਹਾਂ ਹਾਂਜੀ। ਅੱਛਾ, ਉਹ ਸਿੱਖ ਵੀ ਆਏ ਹੋਣਾ ਕੋਈ ਪੱਗ ਵਾਲਾ ਕੋਈ? ਨਹੀਂ ਨਹੀਂ ਨਹੀਂ, ਕੋਈ ਨਹੀਂ, ਸਿੱਖ ਨਹੀਂ ਸੀ ਕੋਈ ਵੀ। ਅੱਛਾ, ਹੁਣ ਮੇਰੇ ਨਾਲ ਦਾ ਸੀ ਵਿਚਾਰਾ, ਸ਼ਹਿਰੀ ਮਾਹੌਲ ਦਾ ਮੁੰਡਾ, ਉਹਨੂੰ ਉਹਨਾਂ ਨੇ ਜਨਾਬ ਦਾਬਾ ਮਾਰਿਆ ਤੇ ਲਾ ਲਿਆ ਯਾਨੀ ਅੱਗੇ। ਅੱਛਾ, ਠੀਕ ਹੈ। ਹੁਣ ਮੈਂ ਜ਼ਿਹਨ ਦੇ ਵਿੱਚ ਸੋਚਾਂ, ਮੈਂ ਬਈ ਅਗਰ ਜੇ ਮੈਨੂੰ ਛੱਡ ਕੇ ਜਾਂ, ਤੁਸੀਂ ਉਰਲੀ ਸਾਈਡ ਤੇ ਰਹਿ ਗਏ, ਉਹਨੂੰ ਲੈ ਗਏ? ਨਹੀਂ ਨਹੀਂ, ਮੈਂ ਵੀ ਉਹਨਾਂ ਦੇ ਨਾਲ ਹੀ ਹਾਂ, ਲੇਕਿਨ ਇਹ ਆ ਕਿ ਮੇਰੇ ਸਾਹਮਣੇ ਨੇ ਇੱਕ ਨੇ ਮਾਰਿਆ ਉਹਨੂੰ ਦਾਬਾ, ਉਹਨੂੰ ਕਿਹਾ ਕਿ ਚੱਲ ਅੱਗੇ ਲੱਗ, ਉਹ ਵਿਚਾਰਾ ਨੀ ਜਿਹੜਾ ਚੱਲ ਪਿਆ ਉਹਦੇ ਅੱਗੇ ਅੱਗੇ। ਮੈਂ ਹੁਣ ਮੈਂ ਯਾਰ ਠਹਿਰ ਜਾ ਯਾਰ, ਗੱਲ ਤਾਂ ਸੁਣ ਲਓ, ਗੱਲ ਤੇ ਸੁਣ, ਕਿੱਥੇ ਲਈ ਜਾਂਦਾ ਮੈਂ ਇਹਨੂੰ? ਉਹ ਜਿਹੜਾ ਟਾਵਰ ਵਾਲਾ ਸੰਤਰੀ ਸੀ ਨਾ, ਉੱਤੇ ਉੱਪੀ ਬੈਠਦਾ, ਹਾਂ, ਉਹ ਬਾਬਾ ਨੀ ਜਿਹੜੀਆਂ ਮਾਰ। ਕਿੰਨੇ ਬੰਦੇ ਹਨ ਉਹ ਜਿਹੜੇ ਤੁਹਾਨੂੰ ਲੈ ਕੇ ਜਾਂਦੇ ਪਏ ਹਨ? ਉਹ 4 ਬੰਦੇ ਆ। ਅੱਛਾ, ਉਹਨਾਂ ਕੋਲ ਰਾਫਲਾਂ ਵੀ ਹੋਣਗੀਆਂ ਨਾ? ਸਲਾਹ, ਹਾਂ, ਰਾਫਲਾਂ ਬਕਾਇਦਾ ਸਟੰਟੂ ਆਉਂ ਆਉਂ ਕੀਤੇ ਨਾ ਸਾਡੇ, ਠੀਕ ਹੈ, ਹਾਂ। ਖੈਰ ਜੀ, ਉਹਨਾਂ ਦੇ ਵਿੱਚ ਇੱਕ ਨਾ ਕਹਿਣ ਲੱਗਾ ਕਿ ਯਾਰ ਤੁਸੀਂ ਸਿਵਲ ਆਦਮੀ ਹੋ, ਤੁਹਾਨੂੰ ਕੁਛ ਵੀ ਨਹੀਂ ਹੋਣਾ, ਬੜਾ ਤੁਹਾਨੂੰ ਕਰਨਗੇ ਜੇ ਸਾਡਾ ਸਾਹਿਬ ਉਹਨੂੰ ਕੁਛ ਪ੍ਰਤੀਤ ਕਰੇਗਾ ਅਤੇ ਛੱਡ ਦੇਗਾ ਤੁਹਾਨੂੰ। ਅੱਛਾ, ਅਤੇ ਐਨ ਆਪਣਾ ਟਾਵਰ ਤੱਕ ਜਾਣਾ। ਅੱਛਾ, ਟਾਵਰ ਉਹਨਾਂ ਦਾ ਨਾ ਨਜ਼ਦੀਕ ਹੀ ਜਿਸ ਤਰ੍ਹਾਂ ਇੱਥੋਂ ਹੈ ਬਾਹਰ ਵਾਲਾ ਗੇਟ ਆ। ਅੱਛਾ, ਲਓ ਜੀ ਚਲੇ ਗਏ ਹਾਂ ਉੱਥੇ ਟਾਵਰ ਦੇ ਥੱਲੇ ਜਾ ਕੇ ਬਹਿ ਗਏ ਹਾਂ, ਆਮ ਲਿਹਾਜ਼ੇ ਦੇ ਨਾਲ ਨਹੀਂ ਯਾਰ ਗਪਾਣਾ ਪਿਆ ਮਾਰ। ਅੱਛਾ, ਉਹ ਮੈਚ ਲੱਗਾ ਵਾ ਸੀ, ਉਹ ਲਾ ਪਏ ਆ ਗੱਲਾਂ ਬਾਤਾਂ ਚੱਲਣਗੀ ਕਿ ਤੁਹਾਨੂੰ ਕਿਹੜਾ ਖਿਲਾੜੀ ਆ ਨੇ ਜਿਹੜਾ ਪਸੰਦ ਹੈ, ਵੀ ਉਹ ਅਸੀਂ ਵੀ ਲਾ ਪਏ ਉਹਨਾਂ ਨਾਲ। ਅੱਛਾ, ਹਾਂ, ਗੱਲ ਗੱਪਾਂ ਮਾਰ, ਇੱਕ ਫ੍ਰੀ ਮਾਹੌਲ ਸ਼ੁਰੂ ਕਰਤਾ। ਹਾਂਜੀ, ਈਜ਼ੀ ਤਰ੍ਹਾਂ। ਹਾਂਜੀ, ਤਕਰੀਬਨ ਕੋਈ ਅੱਧੇ ਘੰਟੇ ਬਾਅਦ ਨਾ ਮੁਲਾਜ਼ਮ ਆਏ ਨੇ ਦੋ ਇੱਥੇ ਸਾਹਮਣੇ, ਇੱਕ ਚੌਕੀ ਵਾਲਾ ਜੀ ਬੱਲੜ। ਬੱਲੜ? ਹਾਂਜੀ, ਬੱਲੜ ਚੌਕੀ ਆ, ਬੱਲੜ ਚੌਕੀ ਤੋਂ ਮੁਲਾਜ਼ਮ ਆਏ ਨੇ ਦੋ ਉਹਨਾਂ ਦੇ। ਉਹਨਾਂ ਨੇ ਜਨਾਬ ਨੇ ਜਿਹੜਾ ਉਹ ਫਿਰ ਮੁਲਾਜ਼ਮ ਰਹੇ ਨੇ ਉੱਥੇ,
ਉਹ ਫਿਰ ਜਿਹੜੀ ਉਹ ਨਫਰੀ ਸੀ ਨਾ ਉਹ ਫਿਰ ਸਾਨੂੰ ਇੱਥੇ ਲੈ ਕੇ ਆਈ ਹੈ ਮਲੜ ਦੇ। ਅੱਛਾ ਉੱਥੇ ਜਨਾਬ ਉਹਨਾਂ ਨੇ ਨਾ ਬਿਠਾਈ ਰੱਖਿਆ ਸਾਨੂੰ, ਫੋਲਿਆ ਉਹਨਾਂ ਨੇ ਜਿਹੜਾ ਉਹਦੀਆਂ ਜੇਬਾਂ ਫੋਲੀਆਂ ਮੇਰੀਆਂ ਫੋਲੀਆਂ। ਤਲਾਸ਼ੀ ਲਈ ਉੱਥੇ ਪਹਿਲੇ ਤਲਾਸ਼ੀ ਲਈ ਉਹਨਾਂ ਨੇ? ਨਹੀਂ ਨਹੀਂ ਪਹਿਲੇ ਨਹੀਂ ਲਈ, ਟਾਵਰ 'ਤੇ ਜਾ ਕੇ ਲਈ ਤਲਾਸ਼ੀ। ਹਾਂਜੀ। ਤੇ ਜਿਹੜੇ ਪਹਿਲੇ ਤੁਹਾਡੇ ਨਾਲ ਮੌਜੂਦ ਸਨ ਉਹ ਮੁਲਾਜ਼ਮ ਉਹਨਾਂ ਨੇ ਤੁਹਾਨੂੰ ਤਲਾਸ਼ੀ ਨਹੀਂ ਲਈ, ਤੁਹਾਡੇ ਨਾਲ ਵੈਸੇ ਉੱਥੇ ਸੰਤਰੀ ਬਣ? ਨਹੀਂ ਨਹੀਂ ਨਹੀਂ, ਉਹਨਾਂ ਨੇ ਸਾਨੂੰ ਕੁਛ ਵੀ ਨਹੀਂ ਆਖਿਆ। ਅੱਛਾ। ਫਿਰ ਜਿਹੜੇ ਬਾਅਦ 'ਚ ਮੁਲਾਜ਼ਮ ਆਏ ਬਲੜ ਪੋਸਟ ਤੋਂ ਉਹਨਾਂ ਨੇ ਤੁਹਾਡੀ ਤਲਾਸ਼ੀ ਲਈ? ਹਾਂਜੀ। ਅੱਛਾ। ਫਿਰ ਉਹਨਾਂ ਨੇ ਸਾਨੂੰ ਬਲੜ ਪੋਸਟ ਦੇ ਨੇ ਜਿਹੜਾ ਲੈਂਦਾ ਉੱਥੇ ਸ਼ਾਮ ਤੱਕ ਨੇ ਜਿਹੜਾ ਉਹ ਇੱਕ ਗਨਮੈਨ ਮੇਰੇ ਸਿਰ 'ਤੇ ਉਹਨਾਂ ਨੇ ਖੜਾ ਕਰ ਦਿੱਤਾ। ਅੱਛਾ। ਅਤੇ ਇੱਕ ਗਨ ਉਹਦੇ ਉਹਦੇ ਸਿਰ 'ਤੇ। ਅੱਛਾ। ਇਸ ਤਰ੍ਹਾਂ ਪਾਣੀ ਦੇ ਕੰਢੇ 'ਤੇ ਯਾਨੀ ਜਿਹੜਾ ਬਿਠਾਈ ਰੱਖਿਆ ਚੌਕੀ ਬਾਹਰ ਆਈ ਸਰ। ਨਹੀਂ ਨਹੀਂ ਅੱਖਾਂ ਨਹੀਂ ਬੰਨੀਆਂ ਉਹਨਾਂ ਨੇ ਅਜੇ ਨਾ, ਅੱਖਾਂ ਨਹੀਂ ਬੰਨੀਆਂ ਅਜੇ। ਅੱਛਾ। ਹੁਣ ਉਹ ਇੱਕ ਘੰਟੇ ਕੁ ਬਾਅਦ ਨਾ ਇੱਕ ਸੰਤਰੀ ਆਇਆ ਉਹਨਾਂ ਦਾ। ਅੱਛਾ। ਉਹ ਉਹਨੂੰ ਜਿਹੜਾ ਲੱਗ ਪਿਆ ਪਹਿਲੇ ਉਹਨੂੰ ਲੱਗ ਪਿਆ ਨਹੀਂ ਜਿਹੜਾ ਪੁੱਛਣਾ ਬਈ ਕਿੱਧਰ ਆਇਓ ਤੁਸੀਂ, ਤੁਸੀਂ ਜਾਸੂਸ ਹੋ ਮੁਜਾਹਦ ਹੋ, ਤੁਸੀਂ ਬੰਬ ਲੈ ਕੇ ਆਉਂਦੇ ਹੋ, ਅਸੀਂ ਇਹ ਤੁਹਾਡੇ ਪਾਕਿਸਤਾਨ ਵੱਲ ਨੂੰ ਮੂੰਹ ਕਰਕੇ ਕਦੇ ਮੁਤਰਿਆ ਕੋਈ ਨਹੀਂ। ਅੱਛਾ। ਹੁਣ ਮੇਰੇ ਨਾਲ ਦੇ ਇਹਨੂੰ ਵਿਚਾਰੇ ਨੂੰ ਗੱਲ ਨਹੀਂ ਆਏ, ਮੇਰੇ ਕੋਲੋਂ ਰਹਿਣ ਨਹੀਂ ਹੋਇਆ। ਅੱਛਾ। ਮੈਂ ਉਹਨੂੰ ਜਵਾਬ ਦੇ ਦਿੱਤਾ, ਮੈਂ ਕਿਹਾ ਯਾਰ ਮੂਤਰ ਦੇ ਅਸੀਂ ਵੀ ਨਹੀਂ ਆਉਣੀ ਜਿਹੜਾ ਤੁਹਾਡੇ ਇੰਡੀਆ ਵੱਲ ਮੂੰਹ ਭਰ ਕੇ, ਠੀਕ ਹੈ, ਤੁਸੀਂ ਸਾਨੂੰ ਜ਼ਬਰਦਸਤੀ ਕਿਉਂ ਆਉਣੀ ਜਿਹੜਾ ਲੈਣ ਦਾ ਫੜ ਕੇ ਸਾਡੀ ਦੂਰ 'ਚ ਜਾਂਦਾ। ਹਾਂ। ਖੈਰ ਇਹਨੂੰ ਮੈਨੂੰ ਉਹਨੇ ਧਮਕੀ ਦਿਲਾਈ ਆ ਤੂੰ ਤੇਰੇ ਵਾਲਾ ਕਰ ਲੈਂਦੇ ਹਾਂ ਨਹੀਂ ਜਿਹੜਾ ਇਲਾਜ, ਮੈਂ ਕਿਹਾ ਯਾਰ ਇਲਾਜ ਤੂੰ ਆਉਣੀ ਜਿਹੜਾ ਕੀ ਮੈਂ ਕਰਨਾ ਵਾ। ਅੱਛਾ। ਠੀਕ ਹੈ। ਉਹ ਨਹੀਂ ਮੁੜ ਕੇ ਨਹੀਂ ਜਿਹੜਾ ਆਇਆ। ਅੱਛਾ। ਫਿਰ ਇਹਨੇ ਸ਼ਾਮ ਤੱਕ ਉਹਨਾਂ ਨੇ ਜਨਾਬ ਸ਼ਾਮੀ ਉਹਨਾਂ ਦੀ ਗੱਡੀ ਆਈ ਆ ਅਤੇ ਉਹਨਾਂ ਨੇ ਸਾਨੂੰ ਗੱਡੀ 'ਤੇ ਭਾਲਿਆ, ਅੱਖਾਂ 'ਤੇ ਪੱਟੀ ਬੰਨੀ ਹੈ, ਪੱਟੀ ਬੰਨੀ ਹੈ, ਹੱਥੇ ਇਸ ਤਰ੍ਹਾਂ ਕਰ ਪਿੱਛੇ ਹੱਥ ਬੰਨਤੇ। ਹਾਂਜੀ। ਫਿਰ ਕੇ ਕੰਮ ਹੈ ਕਿ ਗੱਡੀ ਲਈ ਆ ਚੱਲਣ ਉੱਥੋਂ ਕੋਈ ਨਾ ਕੋਈ ਅੱਧਾ ਘੰਟਾ ਚੱਲੀ ਆ ਗੱਡੀ। ਉੱਥੇ ਨਾ ਆਰਮੀ ਵਾਲਿਆਂ ਦੇ ਹਵਾਲੇ ਉਹਨਾਂ ਨੇ ਸਾਨੂੰ ਕਰ ਦਿੱਤਾ। ਅੱਛਾ। ਆਰਮੀ ਦੇ ਹਵਾਲੇ, ਆਰਮੀ ਦੇ ਹਵਾਲੇ ਕਰਤਾ ਉਹਨਾਂ ਨੇ? ਹਾਂਜੀ। ਰੇਂਜਰ ਵਾਲੇ BSF ਨੇ? ਹਾਂਜੀ। ਅੱਛਾ। BSF ਨੇ ਸਾਨੂੰ ਫੜ ਕੇ ਅਤੇ ਫਿਰ ਆਰਮੀ ਦੇ ਹਵਾਲੇ। ਠੀਕ ਹੋ ਗਿਆ। ਤੂੰ ਤੁਹਾਡਾ ਮੈਡੀਕਲ ਨਹੀਂ ਉੱਥੇ ਹੋਇਆ ਫਿਰ? ਨਹੀਂ, ਮੈਡੀਕਲ ਫਿਰ ਸਾਡਾ ਅੱਗੇ ਜਾ ਕੇ ਹੋਇਆ। ਅੱਛਾ। ਉੱਥੇ ਫਿਰ ਉਹਨਾਂ ਨੇ ਫਿਰ ਸਾਡਾ ਮੈਡੀਕਲ ਆ ਨਹੀਂ ਜਿਹੜਾ ਆਪਣਾ ਨਹੀਂ ਜਿਹੜਾ ਕੀਤਾ ਸੀ ਆਰਮੀ ਵਾਲਿਆਂ ਨੇ। ਹਾਂਜੀ। ਅੱਛਾ। ਔਰ ਫਿਰ ਉਸ ਰਾਤ ਕੀ ਕੰਮ ਹੋਇਆ ਕਿ ਬੜੀਆਂ ਧਮਕੀਆਂ ਲੱਗੀਆਂ ਤੁਹਾਨੂੰ? ਹਾਂਜੀ। ਹੁਣ ਤੁਹਾਡਾ ਆਹੀ ਟਾਈਮ ਹੈ, ਮਨ ਜੋ ਜਾਸੂਸ ਹੋ ਤੁਸੀਂ ਮਜਾਹਦ ਹੋ, ਹੁਣ ਤੁਹਾਨੂੰ ਆਮ ਕਰ ਦੇਣਾ, ਸੱਚੀ ਸੱਚੀ ਆ ਨਹੀਂ ਜਿਹੜਾ ਦੱਸੋ, ਹੁਣ 2 ਮਿੰਟ ਦਾ ਟਾਈਮ ਹੈ, ਹੁਣ ਤੁਹਾਡਾ ਆਖਰੀ ਟਾਈਮ ਹੈ। ਅੱਛਾ। ਯਾਨੀ ਕਿ ਪੂਰੀ ਰਾਤ ਉਹਨਾਂ ਨੇ ਇਹੀ ਹਰ ਤਰ੍ਹਾਂ ਦੇ ਹਰਬੇ ਇਸਤੇਮਾਲ ਕੀਤੇ। ਹਾਂ। ਲੇਕਿਨ ਇਹ ਅਸੀਂ ਯਾਨੀ ਜਿਹੜਾ ਮੈਂ ਆਪਣੇ ਨਾਲ ਦੇ ਨੂੰ ਵੀ ਇਹਨੂੰ ਜਿਹੜਾ ਪੱਕਿਆਂ ਕਰ ਲਿਆ, ਮੈਂ ਹੁਣ ਜਵਾਨ ਬਿਆਨ ਤੋਂ ਨਹੀਂ ਯਾਨੀ ਜਿਹੜਾ ਫਿਰਨਾ। ਨਾਲੇ ਤੁਹਾਡੇ ਤੁਸੀਂ ਉਹ ਗਲਤ ਬੰਦੇ ਹੈ ਨਹੀਂ ਸੋ, ਅਸੀਂ ਤੁਹਾਨੂੰ ਵੱਡਾ ਬਸ ਤੁਹਾਡੇ ਕੋਲ ਬੈਨੀਫਿਟ ਇਹ ਸੀ। ਹਾਂਜੀ। ਤੁਸੀਂ ਛੁਪਾਉਣੀ ਕਿਹੜੀ ਗੱਲ ਸੀ, ਤੁਸੀਂ ਸਿੱਧੀ ਦੀ ਗੱਲ ਕਰਨੀ? ਅਸੀਂ ਹੈ ਕੋਈ ਸ਼ਾਇ ਨਹੀਂ, ਤੁਸੀਂ ਉਹਨੂੰ ਕਿਹਾ ਕਿ ਡਰ ਕੇ ਕਿਤੇ ਬਿਆਨ ਨਾ ਚੇਂਜ ਕਰ ਦਿਓ। ਇਹ ਮੈਂ ਉਹਨੂੰ ਜਿਹੜਾ ਸਮਝਾ ਹਟਿਆ। ਠੀਕ ਹੋ ਗਿਆ। ਉਹ ਫਿਰ ਨਾ ਡਾਕਟਰੀ ਸ਼ਾਕਟਰੀ ਫਿਰ ਉਹਨਾਂ ਨੇ ਪੂਰੀ ਰਾਤ ਜਿਹੜਾ ਇਹੀ ਆਪਣੀ ਕਾਰਵਾਈ ਪੂਰੀ ਕਰਕੇ ਨਾ ਅਤੇ ਆਖਰੀ ਜਿਹੇ ਵੇਲੇ ਟਾਈਮ ਸੀ ਨਾ ਅਤੇ ਜਨਾਬ ਨੇ ਮੇਰਾ ਮੈਨੂੰ ਬਾਜ਼ ਨਹੀਂ ਜਿਹੜਾ ਪੈ ਗਈ ਹੈ। ਅੱਛਾ। ਰਾਤ ਕੋਈ 2:30 ਦਾ ਨਹੀਂ ਜਿਹੜਾ ਟਾਈਮ। ਅੱਛਾ। ਅੱਗੇ ਨਾ ਸਿੱਖ ਬੈਠਾ ਵਾ ਹੈ, ਉਹਨੇ ਜਨਾਬ ਮਤਾਰੇ ਐਡੀ ਕਰਨੀ ਆ ਟੇਬਲ ਦੇ ਉੱਤੇ ਆ ਨਹੀਂ ਰੱਖੀ ਕਿੱਡੀ ਕੁ ਇਹ ਐਡੀ। ਅੱਛਾ। ਕਾਲੇ ਦੀ ਕਾਲੇ ਰੰਗ ਦੇ। ਅੱਛਾ। ਮੈਂ ਜਾ ਕੇ ਨਾ ਮੈਨੂੰ ਉਹਨੂੰ ਲੈ ਗਿਆ ਸੰਤਰੀ ਫੜ ਕੇ ਪੇਸ਼ ਕਰ ਦਿੱਤਾ ਜੀ ਹੈ ਜੀ ਬੰਦਾ। ਉਹਨੇ ਇੱਕ ਵਾਰੀ ਮੇਰੇ ਸਿਰ ਵੱਲ ਦੇਖਿਆ ਅਤੇ ਇੱਕ ਵਾਰੀ ਪੈਰਾਂ ਨੂੰ ਦੇਖਿਆ, ਉਹਨਾਂ ਆਖਿਆ ਓਏ ਸੱਚੀ ਸੱਚੀ ਆ ਨਹੀਂ ਆ ਦੱਸ ਕੀ ਲੈਣਾ ਆਏ ਹੋ ਇੱਧਰ? ਮੈਂ ਕਿਹਾ ਜੀ ਇਹਨੇ ਜਿਹੜਾ ਸੱਚੀ ਤਾਂ ਇਹੀ ਹੈ ਕਿ ਅਸੀਂ ਸਿਵਲ ਆਦਮੀ ਹਾਂ,
ਘੁੰਮਣ ਫਿਰਨ ਵਾਸਤੇ ਜ਼ਮੀਨਾਂ ਨੇ ਸਾਡੀਆਂ ਤੇ ਅਸੀਂ ਉੱਧਰ ਨਹੀਂ ਘੁੰਮਣ ਫਿਰਨ ਵਾਸਤੇ ਗਏ ਹਾਂ, ਇਹਨਾਂ ਨੇ ਸਾਨੂੰ ਜ਼ਬਰਦਸਤੀ ਲੈ ਲਿਆ ਜੀ ਸਾਡੇ ਬਾਰਡਰ। ਫਿਰ ਬਾਬਾ ਦੇਰ ਨਾ ਮੈਨੂੰ ਕਹਿੰਦਾ ਵੀ ਕਿ ਨੀ ਜਿਹੜਾ ਮੈਂ ਤੈਰ ਦੇਖ ਲਿਆ ਇਹਦੇ ਨਾਲ ਤੇਰਾ ਹਾਲ ਹੈ ਨੀ ਜਿਹੜਾ ਭੈੜਾ ਹੋਣਾ ਜਾਂ ਮਨ ਜਿਹਾ। ਮੈਂ ਜੀ ਮੈਂ ਤੈਰ ਵੀ ਡਈ ਆ ਸਾਹਮਣੇ ਲੱਭਣ, ਤੇ ਤੁਸੀਂ ਵੀ ਡਏ ਦੇ ਹੋ ਲੱਭਣ, ਵਰਕਾ ਫਿਰ ਕਿ ਸੱਚ ਇਹੋ ਹੀ ਹੈ। ਉਹਨੇ ਕਿਹਾ ਠੀਕ। ਫਿਰ ਉਹਨੂੰ ਉਹ ਆਪਣੀ ਕਾਰਵਾਈ ਹੈ ਨੀ ਜਿਹੜਾ ਇਨਵੈਸਟੀਗੇਸ਼ਨ ਸਾਰੀ ਕਰ ਲਈ, ਤੁਹਾਡੇ ਕੋਈ ਚੀਜ਼ ਨਹੀਂ ਮਿਲੀ ਤੇ ਫਿਰ ਜਿਹੜਾ ਅੱਗੇ ਪ੍ਰੋਸੈਸ ਸੀ ਉਹਨਾਂ ਨੇ ਕਰਤਾ? ਅੱਛਾ, ਉਹ ਫਿਰ ਪੁਲਿਸ ਵਾਲਿਆਂ ਨੇ ਜਿਹੜਾ ਮਾਰਿਆ ਸਾਨੂੰ, ਪੁਲਿਸ ਨੇ ਮਾਰਿਆ, ਬਹੁਤ ਮਾਰਿਆ ਉਹਨਾਂ ਨੇ, ਬਹੁਤ ਮਾਰਿਆ। ਅੱਛਾ, ਔਰ ਮੈਨੂੰ ਕਹਿੰਦੇ ਹਨ ਕਿ ਬਾਵਾਂ ਖੜੀਆਂ ਘਰ ਜੈ ਹਿੰਦ ਬੋਲ, ਠੀਕ ਹੈ। ਅਤੇ ਮੈਂ ਨਹੀਂ ਹਾਂ ਬੋਲਦਾ, ਮੈਂ ਆਪਣੇ ਪਾਕਿਸਤਾਨ ਜ਼ਿੰਦਾਬਾਦ ਦਾ ਨਾਰਾ ਮਾਰਿਆ ਜੀ, ਠੀਕ ਹੈ। ਅਤੇ ਆਪਣਾ ਇਹ ਕਲਮੈਨ ਜਿਹੜਾ ਫੜਦਾ ਰਹਿ ਗਿਆ। ਔਰ ਫਿਰ ਉਹ ਉਹਨਾਂ ਨੇ ਮੈਨੂੰ ਨੰਗਿਆ ਕਰ ਦਿੱਤਾ ਕਿ ਦੇਖੋ ਇਹ ਚੀਜ਼ ਕੀ ਹੈ, ਇਹ ਬੰਦਾ ਇਹਨੂੰ ਮਾਰ ਮਾਰ ਕੇ ਨੀ ਜਿਹੜਾ ਥੱਕ ਗਏ ਹਾਂ, ਅਤੇ ਲੇਕਿਨ ਇਹ ਹੈ ਕਿ ਬੰਦਾ ਆਪਣਾ ਨਾਰਾ ਵੀ ਨਹੀਂ ਛੱਡ ਰਿਹਾ, ਕੋਈ ਚੱਕਰ ਕੀ ਹੈ, ਇਹਨੂੰ ਨੰਗਿਆ ਕਰੋ। ਹੁਣ ਨੰਗਿਆ ਉਹਨਾਂ ਨੇ ਮੈਨੂੰ ਕੀਤਾ, ਮੈਂ ਜਿਸਮੂ ਵੀ ਇਹਨੀ ਇੰਜਦਾ ਹੀ ਹਾਂ, ਉਹ ਕੋਈ ਮੈਨੂੰ ਜਾਦੂਗਰ ਆਖੇ, ਕੋਈ ਮੈਨੂੰ ਕਾਲੇ ਇਲਮ ਵਾਲਾ ਆਖੇ, ਕੋਈ ਮੈਨੂੰ ਕੁਛ ਆਖੇ, ਅਤੇ ਮੈਂ ਹੋਰ ਜਨਾਬ ਕਲਮਾ ਫੜੀ ਹਾਂ ਅਤੇ ਅੱਲਾਹ ਅਕਬਰ ਦੇ ਨਾਰੇ ਨੇੜਾ ਮਾਰੇ। ਤੱਕੋ ਕਿ ਕਾਫਰ ਕਾਫਰ ਕੀ ਹੈ ਯਾਰ, ਕੀ ਹੈ ਹਿੰਦੂ, ਠੀਕ ਹੈ। ਮੈਂ ਕੀ ਉੱਥੇ ਜਨਾਬ ਲੱਗ ਮਜਮਾ ਗਿਆ, ਕੋਈ 25-30 ਮੁਲਾਜ਼ਮ ਥਾਣੇ ਦੇ ਨਹੀਂ ਜਿਹੜਾ ਜਮ੍ਹਾਂ ਉੱਥੇ ਹੋ ਗਏ, ਜਿਹਨਾਂ ਦੇ ਵਿੱਚ ਇੱਕ ਨਹੀਂ ਜਿਹੜਾ ਸਿੱਖ ਸੀ। ਉਹ ਸਿੱਖ ਨੇ ਮੇਰੇ ਆਲੇ ਦੁਆਲੇ ਚੱਕਰ ਲਾ ਕੇ ਨਾ, ਠੀਕ ਹੈ, ਅਤੇ ਉਹਨੇ ਦੂਸਰਿਆਂ ਨੂੰ ਇਹ ਕਿਹਾ ਕਿ ਯਾਰ ਇਹ ਮੁਸਲਮਾਨ ਕੌਮ ਹੈ, ਠੀਕ ਹੈ, ਇਹਦਾ ਤੁਸੀਂ ਕੀਮਾ ਕਰ ਛੱਡੋਗੇ ਨਾ ਕੀਮਾ, ਅਤੇ ਇਹਦੇ ਮੂੰਹ ਜੂ ਫੇਰ ਵੀ ਜੈਨ ਨਹੀਂ ਜੇ ਯਾਨੀ ਜਿਹੜਾ ਨਿਕਲਣਾ, ਇਹਦੇ ਮੂੰਹ ਜੂ ਆਪਣਾ ਹੀ ਯਾਨੀ ਜਿਹੜਾ ਪਾਕਿਸਤਾਨ ਦਾ ਨਾਰਾ ਨਿਕਲਣਾ, ਠੀਕ ਹੈ, ਅਤੇ ਛੱਡੋ ਇਸ ਚੀਜ਼ ਨੂੰ, ਜਾਣ ਦਿਓ ਇਹਦੇ ਖਿਲਾਫ ਅਗਲੀ ਕਾਰਵਾਈ ਜੋ ਵੀ ਹੈ ਉਹ ਯਾਨੀ ਜਿਹੜਾ ਇਹਨੂੰ ਮਾਰਨਾ, ਠੀਕ ਹੈ, ਠੀਕ। ਉਸ ਬੰਦੇ ਦੇ ਸਦਕੇ ਮੇਰੀ ਜਾਨ ਹੈ ਨੀ ਜਿਹੜਾ ਛੱਡੀ। ਸਿੱਖ ਤੇ ਫਿਰ ਵੀ ਮੁਸਲਮਾਨ ਦਾ ਭਰਾ ਭਰਾ ਹੀ ਨੇ। ਫਿਰ ਦੂਸਰਾ ਇਹ ਹੈ ਕਿ ਤੱਕੋ ਜੀ ਬੁਰਦਿਲ ਕੌਮ ਹੈ ਇੰਡੀਆ, ਇੰਨੀ ਕੁ ਬੁਰਦਿਲ ਕੌਮ ਹੈ, ਮੈਂ ਉਹਨਾਂ ਨੂੰ ਆਪਣਾ ਪੈਗਾਮ ਦੇਣਾ ਨੀ ਜਿਹੜਾ ਚਾਹੁੰਦਾ, ਠੀਕ ਹੈ, ਕਿ ਕਸ਼ਮੀਰ 'ਚ ਜੋ ਵੀ ਹੈ ਨੀ ਜਿਹੜਾ ਜ਼ੁਲਮ ਹੋ ਰਿਹਾ ਇਸ ਚੀਜ਼ ਨੂੰ ਬੰਦ ਕਰੇ, ਮੈਂ ਆਪਣੀਆਂ ਅੱਖਾਂ ਨਾਲ ਅੰਟੈਰੋ ਕਿਸ਼ਮ ਦੀ ਅੰਟੈਰੋ ਕਿਸ਼ਮ ਨੇ ਜਨਾਬ ਹੈ ਜੀ ਬੜਾ ਲੰਮਾ ਨੀ ਜਿਹੜਾ ਵਾਕਿਆ ਇਹ। ਫਿਰ ਥਾਣੇ 'ਚੋਂ ਅਸੀਂ ਅੰਟੈਰੋ ਕਿਸ਼ਮ ਗਏ ਹਾਂ। ਅੱਛਾ, ਅੰਟੈਰੋ ਕਿਸ਼ਮ ਉੱਥੇ ਹੁੰਦਾ ਕਿ ਉੱਥੇ ਬੰਦੇ ਨੂੰ ਮਾਰ ਕੇ ਅਤੇ ਮਨਾਉਣਾ ਹੁੰਦਾ, ਠੀਕ ਹੈ। ਹੁਣ ਸਾਨੂੰ ਦਿਨ ਜਿਹੜਾ ਦੂਸਰਾ ਦਿਨ ਗੁਜ਼ਰ ਗਿਆ ਉੱਥੇ, ਮੇਰਾ ਨੰਬਰ ਤੀਸਰੇ ਦਿਨ ਨਹੀਂ ਜਿਹੜਾ ਆਇਆ ਉੱਥੇ। ਅੱਛਾ, ਹੁਣ ਮੇਰੇ ਜਾਣ ਤੋਂ ਪਹਿਲੇ ਉਹਨਾਂ ਨੇ ਇੱਕ ਹਿੰਦੂ ਲਾਮਾ ਨਹੀਂ ਜਿਹੜਾ ਪਾਇਆ, ਅੱਲਾ ਜਾਣੇ ਕੀ ਉਹਦਾ ਜੁਰਮ ਸੀ ਅਤੇ ਕੀ ਨਹੀਂ, ਠੀਕ ਹੈ। ਉਹਨੂੰ ਇੱਕ ਤਾਰ ਉਹਦੇ ਇੱਥੇ ਬਣੀ ਹੋਈ ਹੈ, ਇੱਕ ਤਾਰ ਉਹਦੇ ਇੱਥੇ ਬਣੀ ਹੋਈ ਹੈ। ਅੱਛਾ, ਪਿੱਛੇ ਉਹਦੇ ਮਸ਼ੀਨ ਹੈ ਇਹ ਐਡੀ, ਉਹ ਮਸ਼ੀਨ ਨੂੰ ਜਿਹੜਾ ਫੇਰਦੇ ਹਾਂ। ਅੱਛਾ, ਉਹਦਾ ਅਰਥ ਬੰਦੇ ਨੂੰ ਜਿਹੜਾ ਲੱਗਦਾ। ਅੱਛਾ, ਰੰਗੂ ਦੋ ਤਿੰਨ ਝਟਕੇ ਨੇ ਜਿਹੜਾ ਲਵਾਏ ਨੇ ਮੇਰੇ ਕੋਲ। ਅੱਛਾ, ਅਤੇ ਉਹ ਬੰਦੇ ਦਾ ਅੱਲਾ ਜਾਣੇ ਕੀ ਜੁਰਮ ਸੀ, ਖੈਰ ਉਹਨੂੰ ਐਨ ਜਿਹੜਾ ਲੈ ਗਿਆ। ਹੁਣ ਹੁਣ ਮੇਰਾ ਨੰਬਰ ਜਦੋਂ ਆਇਆ ਨਾ ਮੈਨੂੰ ਆਖੇ ਕਿ ਤੇਲ ਕੱਢ, ਉਹ ਮੈਨੂੰ ਨਹੀਂ ਪਤਾ, ਮੈਂ ਚੁੱਪ ਕਰਕੇ ਖੜਾ ਰਿਹਾ, ਮੈਨੂੰ ਉਹਨੂੰ ਕੰਨ ਤੋਂ ਫੜ ਗਏ ਨਾ ਇੱਥੋਂ, ਮੈਨੂੰ ਆਉਂਦਾ ਕਿ ਤੇਲ ਕੱਢ, ਤੇਲ ਕੱਢ, ਹਾਂ ਤੇਲ ਉਹ ਇਸ ਤਰ੍ਹਾਂ ਕਿ ਕੰਨ ਫੜਾ ਕੇ ਨਾ ਅਤੇ ਅੰਗੂਠੇ ਨਾਲ ਇਸ ਤਰ੍ਹਾਂ ਅੰਗੂਠਾ ਥੱਲੇ ਜ਼ਮੀਨ 'ਤੇ ਫੇਰਨਾ ਹੁੰਦਾ। ਅੱਛਾ, ਉਹ ਕੋਈ ਸਜ਼ਾ ਹੈ? ਹਾਂ ਸਜ਼ਾ ਹੈ। ਹੁਣ ਮੈਨੂੰ ਨਹੀਂ ਪਤਾ ਮੇਰੇ ਕੋਲ ਨੇ ਮਾਰੀ ਹੈ
ਝੰਡ ਰੱਖ ਕੇ ਮੈਂ ਕਿਹਾ ਜੀ ਇਹਨੇ ਮੇਰੇ ਕੋਲੋਂ ਨਹੀਂ ਆਉਂਦਾ ਮੇਰੇ ਕੋਲੋਂ ਨਹੀਂ ਹੁੰਦਾ ਮੈਨੂੰ ਆਉਂਦਾ ਤੇਰੇ ਕੋਲੋਂ ਨਹੀਂ ਹੁੰਦਾ ਤੇਰੇ ਵਾਲਾ ਮੈਂ ਖਰਨਾ ਇਲਾਜ ਮੈਂ ਕਿਹਾ ਜੀ ਤੁਸੀਂ ਆਪਣੀ ਪੰਜਾਬੀ 'ਚ ਹੀ ਕਹਿੰਦੇ ਹੋ ਮੈਂ ਆਪਣੀ ਜ਼ਬਾਨ 'ਚ ਹੀ ਉਹਦੇ ਨਾਲ ਹੈ ਨਹੀਂ ਜਿਹੜਾ ਜੋ ਵੀ ਗੱਲਬਾਤ ਉਹਦੇ ਨਾਲ ਕਰਨੀ ਹੈ ਆਪਣੀ ਜ਼ਬਾਨ 'ਚ ਅੱਛਾ ਉਹ ਨਾ ਲਿਖਣ ਲੱਗ ਪਿਆ ਫਿਰ ਉਹਨੇ ਕਿਹੜੇ ਸ਼ਹਿਰ ਦੇ ਵਿੱਚ ਤੁਸੀਂ ਗੱਲ ਸੁਣਾ ਰਹੇ ਹੋ ਤਕਰੀਬਨ ਇਹ ਆਪਣਾ ਜੰਮੂ ਸ਼ਹਿਰ ਦੀ ਹੈ ਜੀ ਤੁਲੂ ਤਲਾਬ ਉਸ ਜਗ੍ਹਾ ਦਾ ਨਾਂ ਹੈ ਕਿਹੜੀ ਤੁਲੂ ਤਲਾਬ ਤੁਲੂ ਤਲਾਬ ਹਾਂ ਅੱਛਾ ਤੁਲੂ ਤਲਾਬ ਰੂਹ ਤਲਾਬ ਹਾਂ ਅੱਛਾ ਰੂਹ ਤਲਾਬ ਨਹੀਂ ਨਹੀਂ ਰੂਹ ਨਹੀਂ ਤੁਲੂ ਤਲਾਬ ਤੁਲੂ ਤੁਲੂ ਤਲਾਬ ਹਾਂ ਤੁਲੂ ਤਲਾਬ ਯਾਨੀ ਕਿ ਜਿਹੜਾ ਉਹ ਅੱਧੇ ਘੰਟੇ ਦਾ ਸਫ਼ਰ ਤੁਹਾਡਾ ਸੀ ਉਹ ਤਕਰੀਬਨ ਫਿਰ ਜੰਮੂ ਸ਼ਹਿਰ ਦਾ ਹੀ ਹੋਇਆ ਸੀ ਉਸ ਟਾਈਮ ਹਾਂਜੀ ਇਹ ਫਿਰ ਰਾਮਗੜ੍ਹ ਉਹ ਸਾਨੂੰ ਜੰਮੂ ਲੈ ਕੇ ਗਏ ਨੇ ਪੁਲਿਸ ਕੋਲ ਤੁਸੀਂ ਰਾਮਗੜ੍ਹ ਹੋ ਹਾਂਜੀ ਤੇ ਰਾਮਗੜ੍ਹੋਂ ਫਿਰ ਤੁਹਾਨੂੰ ਇਨਵੈਸਟੀਗੇਸ਼ਨ ਵਾਸਤੇ ਉੱਥੇ ਲੈ ਗਏ ਨੇ ਹਾਂਜੀ ਜੰਮੂ ਸ਼ਹਿਰ ਹਾਂਜੀ ਅੱਛਾ ਹੁਣ ਤੁਸੀਂ ਜੰਮੂ ਸ਼ਹਿਰ ਦੀ ਗੱਲ ਸੁਣਾ ਰਹੇ ਹੋ ਹਾਂਜੀ ਹਾਂਜੀ ਇਹ ਔਰ ਫਿਰ ਉੱਥੋਂ ਦਾ ਵਾਕਿਆ ਮੈਂ ਤੁਹਾਨੂੰ ਬਿਆਨ ਕਰਨ ਲੱਗਾ ਹਾਂ ਕਿ ਬੇਗਨਾ ਕਸ਼ਮੀਰੀ ਉੱਥੇ ਹਨ ਜਿਹੜਾ ਜਿਨ੍ਹਾਂ ਦਾ ਵਿਚਾਰਿਆਂ ਦਾ ਜੁਰਮ ਹੀ ਨਹੀਂ ਹੈ ਠੀਕ ਹੈ ਬੇਗਨਾ ਉਹਨਾਂ ਨੇ ਫੜ ਕੇ ਜਨਾਬ ਹੈ ਨਹੀਂ ਜਿਹੜਾ ਡੱਕੇ ਦੇ ਨੇ ਉਹਨਾਂ ਨੂੰ ਡਾਂਗਾ ਨੇ ਮਾਰ ਰਹੇ ਨੇ ਉਹਨਾਂ 'ਤੇ ਜ਼ੁਲਮ ਕਰ ਰਹੇ ਨੇ ਠੀਕ ਹੈ ਜਿਨ੍ਹਾਂ ਦਾ ਕੋਈ ਯਾਨੀ ਜੁਰਮ ਹੀ ਨਹੀਂ ਠੀਕ ਹੈ ਔਰ ਬਿਲਕੁਲ ਨਹੀਂ ਜਿਹੜਾ ਨਜਾਇਜ਼ ਔਰ ਇੰਡੀਆ ਯਾਰ ਉਸ ਗੌਰਮੈਂਟ ਦੀ ਮੈਨੂੰ ਸਮਝ ਨਹੀਂ ਆਈ ਕਿ ਕੀ ਸ਼ੈ ਉਹ ਭੈਣ ਚੋਗ ਹੈ ਨਹੀਂ ਜਿਹੜਾ ਠੀਕ ਹੈ ਇੰਨੇ ਲੋਕ ਬੇਗਨਾਹ ਜਿਹੜੇ ਹੈ ਨਹੀਂ ਜਿਹੜਾ ਮਰ ਰਹੇ ਨੇ ਔਰ ਜਿਹੜੇ ਹੈ ਨਹੀਂ ਡੱਕੇ ਦੇ ਨੇ ਕਰਫਿਊ ਲਗਾਇਆ 9-10 ਮਹੀਨੇ ਤੋਂ ਠੀਕ ਹੈ ਅਤੇ ਫਿਰ ਕੀ ਕੰਮ ਹੋਇਆ ਕਿ ਫਿਰ ਜਨਾਬ ਸਾਡੀ ਉੱਥੋਂ ਵੀ ਛੁੱਟੀ ਹੋ ਗਈ ਕਿੰਨੇ ਦਿਨ ਤੁਸੀਂ ਰਹੇ ਉੱਥੇ ਜੰਮੂ ਜਾ ਕੇ ਅਸੀਂ ਉੱਥੇ 4 ਦਿਨ ਰਹੇ ਹਾਂ 4 ਦਿਨ ਬਾਅਦ ਤੁਸੀਂ ਫਿਰ ਵਾਪਸ ਰਾਮਗੜ੍ਹ ਹਾਂਜੀ ਫਿਰ ਅਸੀਂ ਵਾਪਸ ਰਾਮਗੜ੍ਹ ਆਏ ਹਾਂ ਅੱਛਾ ਔਰ ਤੁਸੀਂ ਫਿਰ ਅੱਗੋਂ ਸਾਨੂੰ ਉਹਨਾਂ ਨੇ ਦੂਸਰੇ ਦਿਨ ਅਦਾਲਤ ਪੇਸ਼ ਕਰ ਦਿੱਤਾ ਜੀ ਅੱਛਾ ਸਿਵਲ ਅਦਾਲਤ ਹਾਂਜੀ ਇਹ ਵੀ ਰਾਮਗੜ੍ਹ ਸੀ ਨਹੀਂ ਇਹ ਆਪਣਾ ਸਾਂਬੇ ਸਾਂਬੇ ਅੱਛਾ ਇਹ ਉੱਥੇ ਜਨਾਬ ਸਾਨੂੰ ਸਾਂਬੇ ਲੈ ਕੇ ਗਏ ਨੇ ਅਦਾਲਤ ਪਹਾੜੀ ਦੇ ਉੱਤੇ ਆ ਅਦਾਲਤ ਅੱਛਾ ਠੀਕ ਹੈ ਡੇਕ ਸਾਡੀ ਬਿਲਕੁਲ ਥੱਲੇ ਹੁੰਦੀ ਜਾਣੀ ਜਾਂਦੀ ਹੈ ਬੜਾ ਸੀ ਨਾ ਉੱਥੋਂ ਉੱਥੋਂ ਜੱਜ ਨੇ ਕਿ ਸਾਨੂੰ ਤਾਰੀਖ ਦੇ ਦਿੱਤੀ ਹੈ ਜਨਾਬ ਪੇ ਕੇ ਪਹਿਲੀ ਹੁਣ ਪਹਿਲੀ ਜਨਾਬ ਲੱਗੇ ਅਸੀਂ ਡੀਕਣ ਲੱਗੇ ਅਸੀਂ ਡੀਕਣ 9 ਮਹੀਨੇ ਸਾਨੂੰ ਇਸ ਤਰ੍ਹਾਂ ਹੀ ਯਾਨੀ ਜਿਹੜਾ ਗੁਜ਼ਰ ਗਿਆ ਉੱਥੇ ਸਾਂਬੇ ਹੀ ਹਾਂਜੀ ਨਹੀਂ ਨਹੀਂ ਉੱਥੇ ਜੇਲ੍ਹ 'ਚ ਸਾਂਬਿਓ ਫਿਰ ਸਾਨੂੰ ਅਦਾਲਤ 'ਚ ਫਿਰ ਅੱਗੇ ਸਾਨੂੰ ਜੇਲੇ ਯਾਨੀ ਜਿਹੜਾ ਉਹਨਾਂ ਨੇ ਜਦੋਂ ਤੁਸੀਂ ਸਾਂਬੇ ਪਹੁੰਚੇ ਉੱਥੋਂ ਤੁਹਾਨੂੰ ਫਿਰ ਅੱਗੇ ਜੇਲ੍ਹ 'ਚ ਭੇਜਤਾ ਹਾਂਜੀ ਜੱਜ ਨੇ ਸਾਨੂੰ ਤਾਰੀਖ ਦੇ ਛੱਡੀ ਹੈ ਕਿ ਪਹਿਲੀ ਹੈ ਠੀਕ ਹੈ ਉਹ ਪਹਿਲੀ ਡੀਕਦਿਆਂ ਜਨਾਬ ਸਾਨੂੰ 9 ਮਹੀਨੇ ਗੁਜ਼ਰ ਗਏ ਨੇ ਸਾਡਾ ਜੁਰਮ ਕੀ ਸੀ ਤੂੰ 9 ਮਹੀਨੇ ਤੁਸੀਂ ਫਿਰ ਕਿੱਥੇ ਰਹੇ 9 ਮਹੀਨੇ ਅਸੀਂ ਫਿਰ ਜੇਲ੍ਹ ਹੀ ਨਹੀਂ ਉਹ ਜੇਲ੍ਹ ਕਿਹੜੇ ਸ਼ਹਿਰ 'ਚ ਜੰਮੂ ਫਿਰ ਤੁਸੀਂ ਇੱਥੋਂ ਸਾਬਿਓ ਜੰਮੂ ਚਲਾ ਗਏ ਹਾਂਜੀ 9 ਮਹੀਨੇ ਫਿਰ ਤੁਸੀਂ ਜੰਮੂ ਰਹੇ ਹਾਂਜੀ ਅੱਛਾ ਅੱਗੇ ਗੱਲ ਕਰੋ 9 ਮਹੀਨਿਆਂ ਤੋਂ ਬਾਅਦ 'ਚ ਫਿਰ ਉੱਥੇ ਮੁਜਾਹਦ ਮੁੰਡੇ ਹਨ ਉਹ ਫਿਰ ਬਹਿਣ ਉੱਠਣ ਉਹਨਾਂ ਦੇ ਨਾਲ ਨਹੀਂ ਜਿਹੜਾ ਬਣ ਗਿਆ ਮੂੰਹ ਪਿਆਰ ਹੋ ਗਿਆ ਉੱਥੇ ਜਿਹੜੇ ਅੰਦਰ ਜਿੱਥੇ ਡੱਕਿਆ ਸੀ ਤੁਹਾਨੂੰ ਹਾਂਜੀ ਹਾਂਜੀ 18 ਜਿਹੜਾ ਮੁੰਡੇ ਹਨ ਉਹ ਸਾਰੇ ਮੁਸਲਮਾਨ ਸਨ ਜਾਂ ਗੈਰ ਮੁਸਲਿਮ ਵੀ ਨਹੀਂ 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 ਮੁਸਲਮਾਨ ਮੁੰਡੇ ਸਨ ਕੋਈ ਬੈਰਕੀ ਸਾਰੀ ਮੁਸਲਮਾਨਾਂ ਦੇ ਹਾਂਜੀ ਠੀਕ ਬੈਰਕੀ ਮੁਸਲਮਾਨਾਂ ਦੇ ਸੀ ਠੀਕ ਹੋ ਗਿਆ ਅੱਛਾ ਸਾਨੂੰ ਜ਼ਰਾ ਆਪਣੀ ਡੇਲੀ ਦੀ ਰੂਟੀਨ ਦੱਸੋ ਉੱਥੇ ਜੇਲ੍ਹ 'ਚ ਕੀ ਹੁੰਦੀ ਸੀ ਤੁਹਾਡੀ ਜਿਹੜੀ ਤੁਸੀਂ 9 ਮਹੀਨੇ ਗੁਜ਼ਾਰੇ ਨੇ ਮੁਜਾਹਦ ਨਾਲ ਮੁੰਡੇ ਸਨ ਇੱਕ ਤਾਂ ਉਹਨਾਂ ਦੋਸਤਾਂ ਦੇ ਨਾਂ ਲਵੋ ਦੂਸਰਾ ਇਸ ਤਰ੍ਹਾਂ ਕਿ ਉਹਦੀ ਡੇਲੀ ਤੁਸੀਂ ਕਿਸ ਤਰ੍ਹਾਂ ਗੁਜ਼ਾਰਦੇ ਰਹੋ ਪੂਰਾ ਦਿਨ ਡੇਲੀ ਅਸੀਂ ਜਨਾਬ ਇਸ ਤਰ੍ਹਾਂ ਗੁਜ਼ਾਰਦੇ ਰਹੇ ਹਾਂ ਕਿ ਸੁਬਾਹ ਉੱਠਣਾ ਨਮਾਜ਼ ਪੜ੍ਹਨੀ ਹੈ ਠੀਕ ਨਮਾਜ਼ ਨੂੰ ਪੜ੍ਹ ਕੇ ਫਿਰ ਨਾਲ ਹੀ ਚਾਹ ਆ ਜਾਣੀ ਹੈ ਚਾਹ ਸ਼ਾਹ ਪੀਣੀ ਹੈ ਠੀਕ ਹੈ ਚਾਹ ਸ਼ਾਹ ਤੋਂ ਬਾਅਦ 'ਚ ਲੰਗਰ ਆ ਜਾਣਾ ਲੰਗਰ ਖਾਣੇ ਤੋਂ ਬਾਅਦ 'ਚ ਜਿਹੜਾ ਉਹ ਆਪਣਾ ਨਾਸ਼ਤੇ ਵਿੱਚ ਕੀ ਆਉਂਦਾ ਸੀ ਤੁਹਾਨੂੰ ਨਾਸ਼ਤੇ ਦੇ ਵਿੱਚ ਸਾਨੂੰ 2 ਬਾਕਰ ਖਾਣੀਆਂ ਅੱਛਾ ਇੱਕ ਗਲਾਸ ਸਾਨੂੰ ਚਾਹ ਦਾ ਮਿਲਦਾ ਸੀ ਅਤੇ ਨਾਲ 2 ਬਾਕਰ ਖਾਣੀਆਂ ਮਿਲਦੀਆਂ ਅੱਛਾ ਅਤੇ ਅੱਗੇ ਫਿਰ ਬਾਅਦ 'ਚ ਜਿਹੜਾ ਲੰਗਰ ਆਉਂਦਾ ਸੀ ਲੰਗਰ ਫਿਰ ਉਹ ਦਾਲ ਚੌਲ ਹਰ ਰੋਜ਼ ਹਰ ਰੋਜ਼
अच्छा किसी दिन अपना टांगर नहीं टांगर टांगर हाँ टांगर दी है नहीं ना दाल या राजमा अच्छा ते ओही नाल फोके चौल ते शामी रोटी ओही गोश्त वगैरह नहीं मिलता नहीं गोश्त कोई नहीं गोश्त ये है कि दिन त्यौहार ते है ना कि दे कोई वो भी जिंदा मुर्गा सानू दिंदे हन अपना कश्मीरी अच्छा हाँ ਉਹ ਹੈ ਰਹੀਨ ਉੱਥੇ ਜ਼ਬਾ ਕਰਕੇ ਤੇ ਖਾਂਦੇ ਪੀਣ ਅੱਛਾ ਉੱਥੋਂ ਫਿਰ ਤੁਹਾਡੀ ਤੁਹਾਡਾ ਕੇਸ ਕਿਨ ਲੜਿਆ ਉੱਥੋਂ ਫਿਰ ਤੁਹਾਡਾ ਉੱਥੋਂ ਫਿਰ ਕੇਸ ਸਾਡਾ ਜਨਾਬ ਮੀਰ ਦਾ ਮੁੰਡਾ ਸੀ ਅੱਛਾ ਕਸ਼ਮੀਰ ਦਾ ਉਹ ਵੀ ਤੁਹਾਡੇ ਨਾਲ ਹੀ ਉੱਥੇ ਅੰਦਰ ਸੀ ਹਾਂਜੀ ਉਹ ਬਾਕੀ ਦੋਸਤਾਂ ਦੇ ਜ਼ਰਾ ਨਾਲ ਲਵੋ ਉਹਨਾਂ ਇੱਕ ਦਾ ਨਾਮ ਮੀਰ ਦਾ ਸੀ ਇੱਕ ਦਾ ਨਾਮ ਅਬਦੁਲ ਖਾਲਸ ਮੁਹੰਮਦ ਸ਼ਬਾਦ ਮੁਹੰਮਦ ਸ਼ਾਹ अपना मोहम्मद सलीम इफ्तखार जी उ साथी सन अपने अच्छा और भी काफी अपने इस इलाके चार पांच बंदे हैं एक दरमान दा सी अच्छा। मुनीर ठीक है वह अला जंत नसीब करे इधर आके ना फोटो हो गया अच्छा फोटो हो गया बैरे दनोड़ दे हान बरकत ते अपना नजीर अच्छा अच्छा ते उठे कोई तो आड़ी फ्रेशमेंट वास्ते कोई कैरम बोर्ड ताश कोई लूडो वगैरह सारी चीजें है सब हाँ की खेड़ दे रहे अहीं ज्यादा नहीं जरा कैरम बोर्ड खेड़ दे रहे हैं ते या लूडो खेड़ दे रहे हैं अच्छा हाँ ते टीवी टीवी वगैरह सी हाँ टीवी भी ऐसी हाँ ठीक हो गया ते दूसरा ये कि यार एक गल तो और मेरे को रह गई उन्होंने सालों मेरे मेनी कड़ी नहीं लगी गई कड़ी नहीं लगी कड़ी नहीं लगी कड़ी नहीं जरा मारते हैं मेरिया बाहवा को पतलियां तो मैं कुंडा नहीं जरा ठीक है अच्छा फिर दसो सर कि उतो जम्मू जेल चो जी 9 महीने तुम रहे हो उतो फिर तुम वापस फिर दोबारा अगे कितने पहुंचे हाँ जी फिर अही अपना वो 9 महीने ने जेडे 9 महीनों बाद एक साड़ी पेशगी हुई है जाके अच्छा अदालत च अच्छा हूँ वो जेड़ा जज ही ओदा घर साड़िया हुआ ही मुसलमान हाँ अच्छा वो साला नहीं 5 साल तू थले यानी दिंदा ही नहीं बुढ़ा हुंदा ही पागल लभदा ही ओनू 5 साल तू थले नहीं दिंदा ना हूँ उन्हें साडा भी कोई अद्धा घंटा बहस उन्दी रह गई है अच्छा मैनु क्या कहते किन्ने बंब लै के आए हो मैं जी अह कद बंब खाद च नहीं देखे हाँ तो अस कह आंदा नहीं खाद च नहीं देखे तुम बंब लै के आते हो फिर यही बस एक दो साल है नहीं जरा उन्हें किया फिर उन्हें जेड़े ओ, सरकारी तौर पर होंगे ने कोई वकील वो जनाब डायरिया ला के आ गए अच्छा वो फिर पढ़ पढ़ के उन्होंने कोई इंग्लिश के बेच दसते हैं कोई इंग्लिश के बेच ही कोई गलबात होंगी रह गई उन्होंने अच्छा अच्छा जी तुम्हें समझ नहीं आई हाँ जी अच्छा उथे फिर उस तो बाद उन्हें की फैसला किया जज साहब ने फिर जज ने फैसला दिता जी 21 महीने 21 महीने जेल हाँ जी अच्छा 21 महीनिया तो बाद च फिर अही वापसी से आन के जरा वकील सी साडा ओदे नाल अही आन के रोए वकील दा नाम याद है हाँ BL चट्ठा बी एल चट्ठा हाँ जी अच्छा ये कितने जम्मू जम्मू हाई कोर्ट जी होंगी हाँ जी है हाई कोर्ट जी होंगी है अच्छा ओदा नहीं जरा वकील कचहरी जी जम्मू कचहरी की गल सुना हाँ जी ਉਹ ਅਸੀਂ ਫਿਰ ਉਹਦੇ ਨਾਲ ਆਣ ਕੇ ਰੋਇਆ ਜੀ ਅਜੇ ਵੀ ਸਾਡਾ ਪੂਰਾ ਸਾਲ ਆ ਫਿਰ ਉਹਨਾਂ ਨੇ ਦੌੜ ਭੱਜ ਕਰਕੇ ਤੇ 6 ਮਹੀਨੇ ਸਜ਼ਾ ਸਾਡੀ ਹੋਰ ਘੱਟ ਹੋ ਗਈ ਉਹਨਾਂ ਹਾਈ ਕੋਰਟ 'ਤੇ ਜਾ ਕੇ ਤੇ ਆਪਣਾ ਕੀਤੀ ਹੈ ਸੁਪਰੀਮ ਕੋਰਟ ਅੱਛਾ ਅਤੇ ਬੰਦਿਆਂ ਨਾਲ ਜ਼ਿਆਦੀ ਹੈ ਜ਼ਿਆਦੀ ਹੈ ਉਹ ਫਿਰ ਕੋਈ 6 ਮਹੀਨੇ ਸਜ਼ਾ ਸਾਡੀ ਘੱਟ ਹੋ ਗਈ ਹੈ ਜੇਲ੍ਹ 'ਚ ਅਸੀਂ ਕੱਟੇ ਨੇ ਕੋਈ 15 ਮਹੀਨੇ ਅੱਛਾ ਜੰਮੂ ਜੇਲ੍ਹ 'ਚ ਹਾਂਜੀ
15 ਮਹੀਨਿਆਂ ਦੇ ਬਾਅਦ ਚ ਫਿਰ ਅਸੀਂ ਆ ਗਏ ਆ ਰਾਮਗੜ੍ਹ। ਅੱਛਾ ਉੱਥੇ ਰਾਮਗੜ੍ਹ ਅਸੀਂ ਆਨੇ ਆ, ਸਾਨੂੰ ਦੱਸੋ ਜਰਾ ਕੋਈ ਜੰਮੂ ਜੇਲ ਦਾ ਕੋਈ ਐਸਾ ਵਾਕਿਆ ਜਿਹੜਾ ਤੁਹਾਨੂੰ ਭੁੱਲਿਆ ਨਾ ਅਜੇ ਤੱਕ। ਹਾਂਜੀ ਬਿਲਕੁਲ ਯਾਦ ਹੈ, ਬਿਲਕੁਲ ਯਾਦ ਹੈ। ਸਾਡੇ ਸਾਹਮਣੇ ਜਨਾਬ ਇੱਕ ਮੁੰਡਾ ਉਹਨਾਂ ਨੇ ਟੰਗ ਕੇ ਤੇ ਮਾਰਿਆ। ਅੱਛਾ ਠੀਕ ਹੈ, ਉਹ ਪਾਕਿਸਤਾਨੀ? ਹਾਂਜੀ ਪਾਕਿਸਤਾਨੀ ਮੁੰਡਾ, ਚਵਿੰਡੇ ਦਾ ਸੀ ਉਹ। ਅੱਛਾ ਤੇ ਬੱਬੂ ਖਾਨ ਆ ਉਹਨੂੰ ਸਾਨੂੰ ਆਪਣਾ ਦੱਸਿਆ। ਅੱਛਾ ਤੇ ਚਵਿੰਡੇ ਦਾ ਉਹਨਾਂ ਨੇ ਜਿਹੜਾ ਆਪਣਾ ਡਰੈਸ ਨਾ ਦੱਸਿਆ ਸਾਨੂੰ, ਬਲਕਿ ਸਾਨੂੰ ਮੁਕੰਮਲ ਤੌਰ ਤੇ ਨਾ ਡਰੈਸ ਵੀ ਨਹੀਂ, ਉਹ ਵਿਚਾਰਾ ਸਾਨੂੰ ਆਪਣਾ ਮੁਕੰਮਲ ਤੌਰ ਤੇ ਨਹੀਂ ਦੱਸ ਨਹੀਂ ਸਕਿਆ। ਉਹਨੂੰ ਦਸਤੀ ਕੱਢ ਕੇ ਤੇ ਸਾਡੇ ਕੋਲੋਂ ਨੀ ਜਿਹੜਾ ਲੈ ਗਏ। ਅੱਛਾ ਉਹਨੂੰ ਜਨਾਬ 3 ਵਜੇ ਦਾ ਮਾਰਨ ਲੱਗੇ ਦੇ, 3 ਵਜੇ ਦਾ ਮਾਰਨ ਲੱਗੇ ਦੇ, ਰਾਤ 11 ਵਜੇ ਜਾ ਕੇ ਤੇ ਛੱਡਿਆ ਸੀ ਉਹਨਾਂ ਨੇ। ਫਿਰ ਉਹਨੂੰ ਉਹਦੇ ਨਾਲ ਉਹਨਾਂ ਨੇ ਓਵਰਸ਼ਰ ਕੀਤਾ ਦਾ ਸੀ ਕਿ ਉਹਨੂੰ ਡੰਡਾ ਫੇਰਿਆ ਦਾ ਸੀ ਉਹਦੀ ਰਸਤੇ ਨੇ, ਉਹਦੀਆਂ ਨਸਾਂ ਫਟ ਗਈਆਂ। ਸ਼ਾਹ ਵਾਲੇ ਰਸਤੇ ਉਹਨਾਂ ਨੇ ਡੰਡਾ ਮਾਰਿਆ, ਸ਼ਾਹ ਵਾਲੇ ਰਸਤੇ ਉਹਨਾਂ ਨੇ ਜਿਹੜਾ ਡੰਡਾ ਫੇਰੇਦਾ। ਹਾਂਜੀ ਅੱਛਾ ਲੂ ਕੰਡੇ ਖੜੇ ਹੋਏ ਨੇ ਮੇਰੇ। ਅੱਛਾ ਠੀਕ ਆ, ਉਹ ਉਹ ਸੀਨ ਆ ਨੀ ਜਿਹੜਾ ਮੇਰੀਆਂ ਅੱਖਾਂ ਦੇ ਸਾਹਮਣੇ ਆ ਹੋਇਆ। ਠੀਕ ਆ, ਫਿਰ ਉਹ ਬੰਦੇ ਨੂੰ ਯਾਰ ਸਾਡੇ ਕੋਲ ਆਖਰੀ ਸਾਵਾਂ ਤੇ ਲੈ ਕੇ ਨੀ ਜਿਹੜਾ ਆ ਜਾਣੇ, ਖੂਨ ਵਗਦਾ ਸੀ ਤੇ ਪਾਣੀ ਮੰਗਦਾ, ਉਹ ਉਸ ਨੂੰ ਬਚਾਉਣੇ ਦੀ ਕੋਸ਼ਿਸ਼ ਕਰਦੇ ਆ ਕਿ ਇਹਨੂੰ ਪਾਣੀ ਯਕਦਮ ਦਿੱਤਾ ਤੇ ਹੋ ਸਕਦਾ ਬੰਦਾ ਨੀ ਜਿਹੜਾ ਮਰ ਨਹੀਂ ਗਾ। ਉਹਦੇ ਤੋਂ ਉਹਨਾਂ ਨੂੰ ਸ਼ੱਕ ਹੋ ਗਿਆ ਕਿ ਬੰਦਾ ਇਹ ਆ ਨੀ ਜਿਹੜਾ ਕਿ ਇਹ ਆਪਣਾ ਸਕਾਊਟੀ ਦਾ ਬੰਦਾ ਯਾ ਨੀ ਜਿਹੜਾ ਆਈ ਐਸ ਆਈ ਦਾ ਬੰਦਾ। ਅੱਛਾ ਆਈ ਐਸ ਆਈ ਦਾ, ਮੈਨੂੰ ਵੀ ਉਹਨਾਂ ਨੇ ਬੜੇ ਵਾਰੀ ਆਖਿਆ ਤੂੰ ਆਈ ਐਸ ਆਈ ਦਾ ਨੀ ਜਿਹੜਾ ਖਾਸ ਦਾ। ਫਿਰ ਕੀ ਕੰਮ ਕੀਤਾ ਕਿ ਸਾਡੇ ਸਾਹਮਣੇ ਉਹਨਾਂ ਨੇ ਨਾ ਲਟਕਾ ਦਿੱਤਾ ਉਹਨੂੰ। ਅੱਛਾ ਉਲਟਾ? ਹਾਂ ਇਹ ਇਸ ਤਰ੍ਹਾਂ ਨੀ ਜਿਹੜਾ ਖੜੀ ਪਾ ਕੇ ਤੇ ਉਹ ਸਲਾਖਾਂ ਦੇ ਨਾਲ ਨੀ ਜਿਹੜਾ ਬੰਨ ਦਿੱਤਾ। ਅੱਛਾ ਫਿਰ ਇੱਕ ਮਹਿਕਮਾ ਉਹਨਾਂ ਦਾ CRP। ਅੱਛਾ CRP ਵਾਲਿਆਂ ਨੇ ਦੋਵਾਂ ਬੰਦਿਆਂ ਦੀ ਉਹਨਾਂ ਨੇ ਡਿਊਟੀ ਲਾਈ ਹੈ ਕਿ ਇਹਨਾਂ ਬੰਦਿਆਂ ਚੋਂ ਪਾਣੀ ਕੋਈ ਨਾ ਦੇ। ਅੱਛਾ ਉਹ ਸਾਡੇ ਸਾਹਮਣੇ ਪਾਣੀ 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 ਮੰਗਦਾ, ਪਾਣੀ ਕੋਈ ਹਿੰਦੂ ਕੋਈ ਮੁਸਲਮਾਨ ਭਰਾ ਕੋਈ ਮੈਨੂੰ ਪਾਣੀ ਦਿਓ। ਅੱਛਾ ਤੇ ਪਾਣੀ ਮੰਗਦਾ ਜਨਾਬ, ਠੀਕ 10 ਮਿੰਟ ਬਾਅਦ ਸਾਡੀਆਂ ਅੱਖਾਂ ਦੇ ਸਾਹਮਣੇ ਬੰਦਾ ਨੀ ਜਿਹੜਾ ਮਰ ਗਿਆ ਮਰ। ਅਸੀਂ ਤੇ ਜਨਾਬ ਭਾ ਉੱਥੇ ਸ਼ੋਰ ਆ ਨੀ ਜਿਹੜਾ ਦਿੱਤਾ ਸਾਡਾ ਮਾਮਾ ਲੱਗ ਗਿਆ ਕਿ ਹਰਾਮ ਹੈ ਨੀ ਜਿਹੜਾ ਮੱਚ ਗਿਆ ਉੱਥੇ ਸਾਡੇ ਸਾਹਮਣੇ ਬੰਦਾ ਜਨਾਬ ਤੜਫ ਤੜਫ ਕੇ ਆ ਨੀ ਜਿਹੜਾ ਮਰ ਗਿਆ। ਕਿਸੇ ਨਾ ਹਾਂਜੀ ਫਿਰ ਉਹ ਕੀ ਫਿਰ ਉਹ ਬੰਦੇ ਦੀ ਲਾਸ਼ ਲੈ ਗਏ ਹਨ, ਪਤਾ ਨਹੀਂ ਉਹਨੂੰ ਕਿੱਥੇ ਨਹੀਂ ਛੱਡਿਆ ਸੀ ਉਹਨਾਂ ਨੇ। ਅੱਛਾ ਹਾਂਜੀ ਤੇ ਇਹ ਵਾਕਿਆ ਨਹੀਂ ਯਾਨੀ ਜਿਹੜਾ ਭੁੱਲਣਾ। ਅੱਛਾ ਫਿਰ ਹੋਰ ਬੜੇ ਜ਼ੁਲਮ ਯਾਰ ਦੇਖੇ ਮੁੰਡਿਆਂ ਨੂੰ, ਯਾਰ ਰਫਾਨ ਮੁੰਡਾ ਇੱਕ ਫੜਿਆ ਗਿਆ ਸੀ, ਇਰਫਾਨ ਨੂੰ ਵੀ ਬਹੁਤ ਜ਼ਿਆਦਾ ਨਹੀਂ ਜਿਹੜਾ ਮਾਰਿਆ ਉਹਨਾਂ ਨੇ, ਬਹੁਤ ਜ਼ਿਆਦਾ ਮਾਰਿਆ। ਇਹ ਹੈ ਕਿ ਯੰਗ ਮੁੰਡੇ ਉਹਨਾਂ ਨੇ 10 ਬੰਗਲਾਦੇਸ਼ੀ ਇੱਥੇ ਮਾਰੇ। ਕਿੱਥੇ? ਇੱਥੇ ਆ ਸਾਡੇ ਸਾਹਮਣੇ ਕਮੋਰ, ਕਮੋਰ ਆ ਜੀ ਪਿੰਡ ਨਾਲ ਕਮੋਰ ਹੈ। ਹਾਂਜੀ ਕਮੋਰ ਵਾਲਿਆਂ ਨੇ ਮਾਰੇ। ਅੱਛਾ ਉਸੇ ਰਾਤ ਨੂੰ? ਹਾਂਜੀ ਇਸ ਰਾਤ ਨੂੰ ਫੜੇ ਗਏ। ਹੋਰ ਫਿਰ ਉਹਨਾਂ ਬੰਗਲਾਦੇਸ਼ੀਆਂ ਦੇ ਵਿੱਚ ਇੱਕ ਬੰਦਾ ਨਹੀਂ, ਸਭ ਯੰਗ ਮੁੰਡੇ ਸਨ ਉਹ। ਅੱਛਾ ਫਿਰ ਉਹਨਾਂ ਨੂੰ ਦਫ਼ਨ ਕਰਨ ਵਾਸਤੇ ਸਾਨੂੰ ਲੈ ਕੇ ਆਏ ਹਨ ਇੱਥੇ। ਉੱਥੋਂ ਜੰਮੂ ਤੋਂ? ਨਹੀਂ ਇੱਥੋਂ ਰਾਮਗੜ੍ਹ ਸਾਂ ਹੀ। ਰਾਮਗੜ੍ਹ ਤੋਂ ਤੁਹਾਨੂੰ ਲੈ ਕੇ ਆਏ ਨਾ ਇੱਥੇ? ਹਾਂਜੀ। ਅੱਛਾ ਕਿੰਨੇ ਜਣੇ ਤੁਸੀਂ ਆਏ ਹੋ? ਅਸੀਂ 8 ਬੰਦੇ। ਅੱਛਾ ਸਾਰੇ ਮੁਸਲਮਾਨ? ਹਾਂਜੀ ਸਾਰੇ ਹੈ ਨਹੀਂ ਜਿਹੜਾ ਮੁਸਲਮਾਨ। ਅੱਛਾ ਅੱਗੇ ਦੱਸੋ ਅੱਗੇ ਫਿਰ ਕੀ ਹੋਇਆ? ਅੱਗੇ ਫਿਰ ਇਹ ਹੋਇਆ ਕਿ ਉਹਨਾਂ ਦੀਆਂ ਲਾਸ਼ਾਂ ਵਿਖਰੀ ਦੀਆਂ, ਕੋਈ ਇੱਥੇ ਪਈ ਰਹੀ ਕੋਈ ਉੱਥੇ ਡਿੱਗਾ ਦਾ ਸੀ ਕੋਈ ਉੱਥੇ, ਕੋਈ ਇਸ ਤਰ੍ਹਾਂ ਦਾ ਸਾਨੂੰ ਬੜੀ ਮੁਸ਼ਕਲ ਨਾਲ ਉਹਨਾਂ ਦੀਆਂ ਲਾਸ਼ਾਂ ਅਸੀਂ ਜਨਾਬ ਭੱਠੀਆਂ ਭਰਨੇ ਪਈਆਂ ਸਾਨੂੰ। ਅੱਛਾ ਫਿਰ ਨਾ ਉਹਨਾਂ ਦੀਆਂ ਅਸੀਂ ਲਾਸ਼ਾਂ ਜਨਾਬ ਭੱਠੀਆਂ ਕਰਕੇ ਆਪਣੇ ਮਜ਼ਹਬ ਦੇ ਮੁਤਾਬਕ ਸਹੀ ਅਸੀਂ ਕਬਰਾਂ ਕੀ ਉੱਥੇ ਹੈ ਹੀ ਬਸੈਂਤਰ ਹੀ ਥੋੜ੍ਹੀ ਜਿਹੀ ਡੂੰਘੀ ਕਰਦੇ ਹਾਂ ਆਪਣਾ ਕਬਰ ਤੇ ਥੱਲਿਓਂ ਪਾਣੀ ਪਾਣੀ ਨਿਕਲ ਆਉਂਦਾ ਸੀ, ਫਿਰ ਅਸੀਂ ਉੱਤੇ ਉੱਤੇ ਇਹਨੂੰ ਸਹੀ ਖਬਰਾਂ ਨਹੀਂ ਬਣਾ ਕੇ ਆਉਣਾ, ਫਿਰ ਅਸੀਂ ਉਹਨਾਂ ਨੂੰ ਦਫ਼ਨ ਕਰਕੇ ਗਏ ਹਾਂ। ਅੱਛਾ ਹਾਂਜੀ
ਉਹਨਾਂ ਦਾ ਕੋਈ ਜਿਹੜਾ ਸਮਾਨ ਵਗੈਰਾ ਸੀ ਉਹਨਾਂ ਦੇ ਕੋਲ? ਹਾਂ, ਉਹਨਾਂ ਦਾ ਸਮਾਨ ਵਗੈਰਾ ਫਿਰ ਉਹ ਨਹੀਂ ਜਿਹੜਾ ਲੈ ਗਏ ਹਨ ਮੇਰੇ, ਮੈਨੂੰ ਇੱਕ ਤੌਲੀਆ ਨੇ ਉਹ ਮੈਂ ਆਪਣਾ ਰੱਖਿਆ। ਅੱਛਾ, ਤੁਸੀਂ ਲੈ ਲਿਆ ਤੌਲੀਆ? ਹਾਂਜੀ। ਅੱਛਾ, ਮੈਂ ਉਹਨੂੰ ਕਿਹਾ ਇੰਚਾਰਜ ਨੂੰ, ਕਿਉਂਕਿ ਆਮ ਉਹਨਾਂ ਦੇ ਨਾਲ ਗੱਪ ਸ਼ੱਪ ਹੋ ਗਈ ਸੀ, ਮੈਂ ਯਾਰ ਤੌਲੀਆ ਤੇ ਨਹੀਂ ਨਾ ਦੇ ਹੜ ਚੱਲ ਕੇ ਜੇ ਕੰਮ ਆਏਗਾ। ਅੱਛਾ, ਉਹਨਾਂ ਆਖਿਆ ਵੀ ਯਾਰ ਲੈ। ਔਰ ਦੂਸਰਾ ਇਹ ਕਿ ਇਹ ਜਦੋਂ ਅਸੀਂ ਉਹਨਾਂ ਦੀਆਂ ਲਾਸ਼ਾਂ ਇਕੱਠੀਆਂ ਕਰਦੇ ਸਨ, ਉਹਨਾਂ ਦੀ ਬਹੁਤ ਵੱਡੀ ਗਰਦ ਸੀ ਸਾਡੇ ਆਲੇ ਦੁਆਲੇ, ਯਾਨੀ ਕਿ ਬੰਦੇ ਬੜੇ ਹਨ। ਹਾਂ, ਕੋਈ ਕੰਮ ਦਾ ਕੰਮ ਵੀ ਕੋਈ 150-200 ਬੰਦਾ ਹੀ ਹੋਣਾ ਤੁਹਾਡੇ ਨਿਗਰਾਨੀ ਵਾਸਤੇ। ਹਾਂਜੀ, ਠੀਕ ਹੋ ਗਿਆ। ਫਿਰ ਉਹ ਮੇਰਾ ਪਿੰਡ ਹੀ ਜਨਾਬ ਜਿਹੜਾ ਲੱਗ ਗਏ ਮੇਰੇ ਇਕੱਲੇ ਦੇ ਉੱਤੇ ਦਲੇਰ ਕੌਮ ਆ ਜਿਹੜਾ ਤੱਕੋ ਇੱਕ ਮੁਕੀ ਆ ਜਿਹੜਾ ਮੈਂ ਮਾੜਾ ਜਿਹਾ ਜਿਹੜਾ ਬੰਦਾ ਤੇ ਜਨਾਬ 8 ਗਨ ਮੈਨ ਮੇਰੇ ਆ ਜਿਹੜਾ ਸਿਰ ਤੇ, ਉਹ ਇੱਕ ਨੂੰ ਮੈਂ ਹੱਕ ਪੱਕ ਕੇ ਮੈਂ ਯਾਰ ਅਸੀਂ ਕਿਤੇ ਨਹੀਂ ਜਾਂਦੇ, ਠੀਕ ਹੈ ਤੇ ਇਹ ਗੰਨਾ ਤੁਹਾਡੀ ਮਿਹਰਬਾਨੀ ਪਰੇ ਕਰ ਲਓ, ਪਰੇ ਕਰੋ ਗਲਤੀ। ਤੌਲੀਆ ਨ ਇਸਤੇਮਾਲ ਕਰਨ ਵਾਸਤੇ ਲਿਆ। ਅੱਛਾ, ਲਿਆ ਤੇ ਮੈਂ 4 ਮਹੀਨੇ ਨ ਇਸਤੇਮਾਲ ਕਰਦਾ ਰਹਿ ਆ ਤੌਲੀਆ ਨ। ਅੱਛਾ, ਇਸੇ ਤਰ੍ਹਾਂ ਇਹੋ ਹੀ ਮਹੀਨਾ ਹੀ ਹੈ ਗਰਮੀ ਦਾ, ਗਰਮੀ ਦਾ ਤੇ ਉਹ ਕੋਈ ਨ ਸਖਤੀ ਹੀ ਸੰਤਰੀ ਨੇ ਕਿ ਸਾਨੂੰ ਕੱਢਿਆ ਬਾਹਰ ਕਿ 2 ਬੰਦੇ ਨੇ ਜਿਹੜਾ ਰੋਟੀ ਵਾਸਤੇ। ਅੱਛਾ, ਅਸੀਂ ਰੋਟੀ ਛੋਟੀ। ਇਹ ਤੁਸੀਂ ਰਾਮਗੜ੍ਹ ਦੀ ਗੱਲ ਸੁਣਾ ਰਹੇ? ਹਾਂਜੀ ਹਾਂਜੀ, ਥਾਣੇ ਦੀ। ਹਾਂਜੀ। ਅੱਛਾ, ਉਹ ਨਾ ਅੰਦਰ ਜਾ ਕੇ ਨਹਾ ਕੇ ਤੇ ਮੈਂ ਅੰਦਰ ਜਾ ਕੇ ਤੇ ਤੌਲੀਏ ਨਾਲ ਉਹਨੂੰ ਮੈਨੂੰ ਰੜਕੀ ਆ ਚੀਜ਼। ਅੱਛਾ, ਮੈਂ ਨਾ ਲਾ ਕੇ ਉਹਦੇ ਨਾਲ ਇੰਜ ਇੰਜ ਕਰਨ ਖੇਡਣ ਤੇ ਮੈਂ ਖਿੱਚਦਾ ਮੈਂ ਥੋੜੀ ਜਿਹੀ ਖਿੱਚੀ ਤੇ ਬਾਵਾ ਨਾ ਇੰਨੀ ਕੁ ਬਾਹਰ ਆਈ ਤੇ ਚਮਕੇ। ਅੱਛਾ, ਤੇ ਮੈਂ ਉਹਨੂੰ ਹੋਰ ਖਿੱਚਿਆ ਤੇ ਉਹ ਨਿਕਲਾ ਹੀ ਬਾਹਰ। ਮੈਂ ਦੇਖ ਕੇ ਤੇ ਉਹਨੂੰ ਘੁਮਾਉਣ ਲੱਗ ਪਿਆ ਇਸ ਇਸ ਤਰ੍ਹਾਂ ਉਂਗਲ ਨਾਲ ਤੇ ਮੈਂ ਜਿਹੜਾ ਸ਼ੁਕਰ ਲਾਨੇ ਆ ਕੜੀ ਚੈਣ ਤੇ ਹੈ ਕੋਈ ਨੀ ਇਹ ਐਵੇਂ ਹੀ ਆ। ਅੱਛਾ, ਤੁਸੀਂ ਸਮਝਾ ਰਹੀ ਹੈ? ਹਾਂਜੀ। ਹੁਣ ਨਾਲ ਹੀ ਇੱਕ ਕਿੰਗਰੇ ਦਾ ਮੁੰਡਾ ਸੀ ਆਪਣਾ ਨੀ ਜਿਹੜਾ ਫੀਰ, ਮੈਂ ਉਹਨੂੰ ਆਖਿਆ ਮੈਂ ਭਾ ਵੀ ਜੀ ਦੇਖ ਨੀ ਜਿਹੜਾ ਕਿਸਮਤ ਐ ਹੀ ਸੋਹਣਾ। ਉਹਨਾਂ ਆਖਿਆ ਨਹੀਂ ਯਾਰ ਉਹਨੂੰ ਚੈਣ ਨੀ ਜਿਹੜਾ ਫੜ ਲਈ ਆ ਮੇਰੇ ਕੋਲੋਂ। ਅੱਛਾ, ਚੈਣ ਉਹਨੂੰ ਗੌਰ ਨਾਲ ਦੇਖ ਕੇ ਉਹਨਾਂ ਆਖਿਆ ਯਾਰ ਵਾਕਿਆ ਚੇਅਰਮੈਨ ਇਹ ਸੋਹਣਾ। ਮੈਂ ਉਹਨੂੰ ਆਖਿਆ। ਅੱਛਾ, ਤੁਸੀਂ ਆਖਿਆ ਕਿ ਇਹ ਐਵੇਂ ਹੀ ਯਾਰ? ਹਾਂ, ਮੈਂ ਉਹਨੂੰ ਆਖਿਆ ਮੈਂ ਯਾਰ ਇਹ ਐਵੇਂ ਆ ਤੁਸੀਂ ਐਵੇਂ ਹੀ ਨੀ ਜਿਹੜਾ ਵਹਿਮੀ ਜਿਹਾ ਬੰਦਾ। ਉਹਨਾਂ ਆਖਿਆ ਨਹੀਂ ਯਾਰ ਤੁਹਾਨੂੰ ਨੀ ਪਤਾ ਇਹ ਸੋਹਣਾ। ਅੱਛਾ, ਮੈਂ ਬਈ ਸਹੀ ਆ ਬਾਈ। ਉਹ ਨਾ ਫਿਰ ਅਸੀਂ ਸੰਤਰੀ ਦੀ ਜਦੋਂ ਬਦਲੀ ਆ ਨਾ ਡਿਪਟੀ। ਅੱਛਾ, ਤੇ ਉਹ ਬੰਦਾ ਥੋੜ੍ਹਾ ਜਿਹਾ ਨਾ ਠੀਕ ਸੀ ਬਾਅਦ ਚ ਆਇਆ ਨਰਮ ਦੇ ਨਾਲ। ਹਾਂ, ਕੀ ਨਾਂ ਸੀ ਉਹਦਾ? ਉਹਦਾ ਨਾਂ ਸੀ ਆਪਣਾ ਬੂਈਦਾਸ। ਬੂਈਦਾਸ? ਹਾਂਜੀ, ਹਿੰਦੂ ਸੀ। ਹਾਂਜੀ। ਅੱਛਾ, ਉਹ ਅਸੀਂ ਜਿਹੜੇ ਹੋਰ ਉੱਥੇ ਜਿਹੜੇ ਤੁਹਾਡੇ ਨਾਲ ਜਿਹੜੇ ਡਿਊਟੀ ਕਰਦੇ ਹਨ ਪੁਲਿਸ ਵਾਲੇ, ਹਾਂਜੀ, ਉਹਦਾ ਕਿਹੜਾ ਕਿਹਦਾ ਨਾਂ ਯਾਦ ਜੀ? ਉਹਨਾਂ ਦਾ ਜਿਹਦੇ ਵਿੱਚ ਬੂਈਦਾਸ, ਸ਼ਾਮ ਲਾਲ, ਹਰੀ ਲਾਲ, ਆਪਣਾ ਚਰਨ ਸਿੰਘ, ਪੋਮਾ, ਆਪਣਾ ਚੈਣ ਸਿੰਘ, ਠੀਕ ਹੈ, ਠੀਕ ਹੈ, ਇਸ ਤਰ੍ਹਾਂ ਦੇ। ਚੈਣ ਸਿੰਘ ਜਿਹੜਾ ਸਰਦਾਰ ਸੀ? ਹਾਂਜੀ। ਅੱਛਾ, ਇਹ ਤੁਸੀਂ ਰਾਮਗੜ੍ਹ ਵਾਲੇ ਅਤੇ ਜੰਮੂ ਵਾਲੇ ਮਿਕਸ ਦੱਸੇ ਨੇ ਜਾਂ ਲਹਿਦਾ ਲਹਿਦਾ ਦੱਸੇ? ਨਹੀਂ ਨਹੀਂ, ਇਹ ਨਹੀਂ ਜਿਹੜਾ ਰਾਮਗੜ੍ਹ ਆ, ਇਹ ਰਾਮਗੜ੍ਹ ਵਾਲੇ ਹਨ। ਜੰਮੂ ਵਾਲਿਆਂ ਦਾ ਫਿਰ ਇਹ ਹਿਸਾਬ ਹੀ ਨਾ ਕਿ ਸਾਡੇ ਨਾਲ ਆਉਣਾ ਮੁਲਾਜ਼ਮਾਂ ਦਾ ਕੋਈ ਬੋਲਣ ਖਾਣ ਵਾਸਤੇ ਕੀ ਮਿਲਦਾ ਸੀ ਰਾਮਗੜ੍ਹ? ਸਾਨੂੰ ਰਾਮਗੜ੍ਹ ਇਹ ਸੁੱਕਾ ਰਾਸ਼ਨ ਦਿੰਦੇ ਹਨ ਲਿਆ ਕੇ। ਅੱਛਾ, ਹਾਂ, ਆਪੇ ਤਿਆਰ ਕਰਦੇ ਰਹੋ ਖਾਣਾ ਵਗੈਰਾ? ਹਾਂ, ਫਿਰ ਅਸੀਂ ਆਪੇ ਤਿਆਰ। ਤੇ ਸਬਜ਼ੀਆਂ ਵਗੈਰਾ ਜਿਹੜੀਆਂ ਨੇ ਸਾਡੇ ਵਾਲੇ ਇਹ ਮਿਲ ਜਾਂਦੀ ਉੱਥੋਂ? ਹਾਂਜੀ, ਇਹੀ ਇਹੀ ਸਬਜ਼ੀਆਂ ਨੇ। ਕੀ ਕੀ ਖਾਂਦੇ ਰਹੇ ਨਾਲ? ਬਹੁਤ ਆਪਣਾ ਕੱਦੂ ਖਾਂਦੇ ਰਹੇ ਹਾਂ, ਕਰੇਲੇ, ਆਪਣਾ ਭਿੰਡੀ, ਆਲੂ, ਗੋਭੀ। ਅੱਛਾ, ਇੱਕ ਸਬਜ਼ੀ ਆਪਣਾ ਹੈ ਨਹੀਂ ਉਹ ਕੜਮ। ਕੜਮ? ਹਾਂਜੀ, ਕੜਮ ਨਾਲ ਜਿਸ ਤਰ੍ਹਾਂ ਗੋਂਗਲੂ ਨਹੀਂ ਸਾਡੇ, ਹਾਂਜੀ, ਉਹ ਇਹਨੇ ਆਡੇ ਆਡੇ ਨੇ ਉਹ। ਅੱਛਾ, ਉਹ ਉਹਨੇ ਜਿਹੜਾ ਮਿਲਦਾ ਰਿਹਾ ਸਾਨੂੰ ਉਹ ਇੱਧਰੋਂ ਨਹੀਂ ਮਿਲਦਾ? ਹਾਂ, ਇੱਧਰੋਂ ਨਹੀਂ ਮਿਲਦਾ। ਚਾਵਲ ਵਗੈਰਾ ਮਿਲਦੇ ਨੇ? ਹਾਂਜੀ। ਗੋਸ਼ਤ? ਨਹੀਂ ਨਹੀਂ,
गोश्त नहीं मिलता। मुर्गी दी मिलती होगी ना? हाँ मुर्गी मिलती सी, भी कि दिन दार। जरा रामगढ़ का थाना ही मूह कि हवालात तो कुछ बाहर नजर आता ही कुछ नहीं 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 कोई शायद नहीं इधर भी थाने दे कमरे इधर भी अच्छा यानी कि हवालात ने सेंटर ते सेंटर भी ते ओ दसो मनु जरा कि उथे मारे मुरे ते नहीं कहे उस तो बाद फिर तनु नहीं उस तो बाद च नहीं मारे ये तुसी फिर वापस गए तो दसो जरा कि अठ तक तुसी किस तरह पहुंचे फिर अही इथू ना पौने दो साल सानू इखी नहीं कहीं पाकिस्तान जा सका आना पौने दो साल सानू गुजर गए ने उस हवालात जिदे उन्होंने सानू लारा ही लाई रखे कि यार इस महीने तुहानू भेज देंगे अगले महीने तुहाडे आर्डर आ रहे ने पौने दो साल न गुजर गए ਇਹ ਟੋਟਲੀ ਅਰਸਾ ਫਿਰ ਕਿੰਨਾ ਬਣ ਗਿਆ ਵਿੱਚ ਫੜਨ ਤੋਂ ਲੈ ਕੇ ਤੇ ਇਸ ਦਿਨ ਤੱਕ ਵਾਪਸ ਆਉਣ ਤੱਕ ਕਿੰਨਾ ਅਰਸਾ ਕੋਈ ਤਿੰਨ ਸਾਲ ਤੇ ਸਾਢੇ ਤਿੰਨ ਮਹੀਨੇ ਜੀ ਅੱਛਾ ਹਾਂਜੀ ਤਿੰਨ ਸਾਲ ਤੇ ਸਾਢੇ ਤਿੰਨ ਮਹੀਨੇ ਬਾਅਦ ਆਪਣੇ ਘਰ ਤੁਸੀਂ ਪਹੁੰਚੇ ਫਿਰ ਹਾਂਜੀ ਇਹ ਕਿਹੜੇ ਬਾਰਡਰ ਤੋਂ ਇੰਟਰ ਹੋਏ ਹੋ ਫਿਰ ਆਪਣਾ ਸਿਆਲਕੋਟ ਵਾਲੀ ਬਾਰਡਰ ਤੋਂ ਸੰਜੀਤ ਕਾੜ ਹੈ ਹਾਂਜੀ ਅੱਛਾ ਤੇ ਉਸ ਦੂਸਰੇ ਪਾਸੇ ਉਹਨਾਂ ਦਾ ਕਿਹੜਾ ਕਿਹੜਾ ਸ਼ਹਿਰ ਆਉਂਦਾ ਉਹਨਾਂ ਦੇ ਸੁਜੀਤਗੜ੍ਹ ਦੇ ਦੂਸਰੇ ਪਾਸੇ ਸੁਜੀਤਗੜ੍ਹ ਦੇ ਅੱਗੇ ਜਿਹੜਾ ਆਪਣਾ ਸ਼ਹਿਰ ਨਵਾਂ ਸ਼ਹਿਰ ਆਉਣਾ ਅੱਛਾ ਉਹ ਨਵੇਂ ਸ਼ਹਿਰ ਫਿਰ ਉਹਨਾਂ ਨੇ ਰਾਤ ਨ ਰੱਖਿਆ ਉਹਨਾਂ ਨੇ ਸਾਨੂੰ ਆਖਰੀ ਅੱਛਾ ਅਤੇ ਜਦੋਂ ਤੁਸੀਂ ਉਹ ਜਿਹੜੇ ਬਿਹਾਰੀ ਹਨ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਲੈਣ ਆਇਓ ਦਫਨਾਉਣ ਆਇਓ ਹਾਂਜੀ ਉਦੋਂ ਉੱਧਰੋਂ ਆਪਣਾ ਕਿਹੜਾ ਪਿੰਡ ਨਜ਼ਰ ਆਉਂਦਾ ਸੀ ਆਪਣਾ ਉੱਧਰੋਂ ਇਹ ਸਾਹਮਣਾ ਸਾਡਾ ਪਿੰਡ ਨ ਬਿਲਕੁਲ ਨਜ਼ਰ ਆਉਂਦਾ ਸੀ ਸਾਹਮਣੇ ਤੇ ਹੈ ਬਿਲਕੁਲ ਜਿਹਨਾਂ ਨੇ ਜਿਸ ਜਗ੍ਹਾ ਤੋਂ ਅਸੀਂ ਫੜੇ ਗਏ ਹਨ ਉਸ ਤੋਂ ਕੋਈ ਦੋ ਕਿੱਲੇ ਅੱਗੇ ਲਾ ਲਓ ਅੱਛਾ ਅੱਛਾ ਯਾਨੀ ਕਿ ਦੋ ਕਿੱਲੇ ਅੱਗੇ ਆਪਣਾ ਪਿੰਡ ਨਜ਼ਰ ਵੀ ਆਉਂਦਾ ਹਾਂਜੀ ਅਤੇ ਪਿੰਡ ਉੱਥੋਂ ਬਿਲਕੁਲ ਇਹੋ ਹੀ ਇਲਾਕਾ ਇਹੋ ਹੀ ਜੋ ਨਾਲ ਤੇ ਹੈ ਨਹੀਂ ਜਿਹੜਾ ਹੈ ਹੀ ਔਰ ਉਸੇ ਚੌਕੀ ਵਾਲਿਆਂ ਨੇ ਉਹ ਨਹੀਂ ਜਿਹੜਾ ਮਾਰੇ ਗਏ ਹਨ ਮੇਰੇ ਸੀ ਜਨਾਬ ਬੜੀ ਨਜ਼ਰ ਹੈ ਨੀ ਲੌਕਾ ਮੁੰਡਾ ਉਹ ਲੌਕਾ ਆਖਦੇ ਨੀ ਛੋਟੇ ਉਹ ਬਾਰ ਬਾਰ ਉਹਨਾਂ ਦਾ ਅਫਸਰਾ ਇਹ ਗੱਲ ਆਖਦਾ ਕਿ ਇਸ ਲੌਕੇ ਕੇ ਉੱਪਰ ਨਜ਼ਰ ਰੱਖਣਾ ਇਹ ਜੋ ਲੌਕਾ ਹੈ ਨਾ ਲੌਕਾ ਇਹ ਬਹੁਤ ਤੇਜ਼ ਆਦਮੀ ਤੁਹਾਡਾ ਕੱਦ ਛੋਟਾ ਹੈ ਉਹ ਆਉਣ ਜਨਾਬ ਕੋਈ ਸੱਤ ਬੰਦੇ ਮੇਰੇ ਆਲੇ ਦੁਆਲੇ ਮੈਂ ਜਿੱਧਰ ਨੂੰ ਵੀ ਜਾ ਮੈਂ ਤੇ ਅੱਖ ਪੱਖ ਕੇ ਬੋਲਿਆ ਮੈਂ ਯਾਰ ਸਾਨੂੰ ਆਪਣੀ ਕਾਰਵਾਈ ਕਰਨ ਦਿਓ ਅਸੀਂ ਮੈਂ ਯਾਰ ਤੁਹਾਡਾ ਇੱਥੇ 200 ਹੈ ਨੀ ਬੰਦਾ ਅਸੀਂ ਅਸੀਂ ਮੈਂ ਕਿੱਥੇ ਜਾਣਾ ਯਾਰ ਠੀਕ ਹੈ ਅਤੇ ਫਿਰ ਜਨਾਬ ਮੇਰੇ ਉਹਨਾਂ ਨੇ ਕੋਈ ਥੋੜ੍ਹਾ ਥੋੜ੍ਹਾ ਫੈਸਲਾ ਹੈ ਨਹੀਂ ਕੀਤਾ ਠੀਕ ਹੈ ਬੜਾ ਖੌਫਨਾਕ ਉਸ ਤੋਂ ਬਾਅਦ ਫਿਰ ਤੁਹਾਨੂੰ ਜਦੋਂ ਤੁਸੀਂ ਪਾਕਿਸਤਾਨ 'ਚ ਇੰਟਰ ਹੋਏ ਹੋ ਉਸ ਤੋਂ ਬਾਅਦ ਫਿਰ ਤੁਹਾਨੂੰ ਪਾਕਿਸਤਾਨੀ ਏਜੰਸੀਆਂ ਨੇ ਨਹੀਂ ਕਿਸੇ ਨੇ ਰਾਬਤਾ ਕੀਤਾ ਤੁਹਾਨੂੰ ਜਾਂ ਡਾਇਰੈਕਟ ਘਰ ਆ ਗਏ ਨਹੀਂ ਇੱਧਰ ਦੀ ਗੋਰਾ ਜੇਲ੍ਹ ਉੱਥੇ ਘਰ ਗਿਆ ਨੂੰ ਸਿਆਲਕੋਟ ਹਾਂ ਉੱਥੇ ਇਹ ਹਿਸਾਬ ਹੋਇਆ ਨਾ ਕਿ ਉਹਨਾਂ ਨੇ ਹਵਾਲੇ ਕੀਤਾ ਸਾਨੂੰ ਆਪਣਾ ਰੇਂਜਰ ਦੇ ਅੱਛਾ ਰੇਂਜਰ ਦੇ ਹਵਾਲੇ ਕੀਤਾ ਫਿਰ ਰੇਂਜਰ ਦੇ ਉੱਥੇ ਫਿਰ ਚੌਕੀ ਦੇ ਘਰ ਦੇ ਵੀ ਆਏ ਹੁੰਦੇ ਨੇ ਉੱਥੇ ਜਨਾਬ ਘਰਦਿਆਂ ਨੂੰ ਮਿਲਾ ਮਿਲੂ ਕੇ ਠੀਕ ਹੈ ਜਿਹੜੇ ਵਾਰਸ ਹੋਣ ਫਿਰ ਨਾ ਉੱਥੇ ਉੱਥੇ ਕਿੰਨੇ ਦਿਨ ਉੱਥੇ ਰਹੇ ਤੁਸੀਂ ਉੱਥੇ ਅਸੀਂ 7 ਦਿਨ ਰਹੇ ਹਾਂ ਅੱਛਾ ਅਤੇ ਫਿਰ ਇੱਧਰ ਆ ਕੇ ਜਿਹੜੇ ਤੁਹਾਡੇ ਨਾਲ ਦੋਸਤ ਉੱਧਰ ਕੈਦੀ ਹਨ ਹਾਂਜੀ ਕਿਸੇ ਨਾਲ ਮੁਲਾਕਾਤ ਹੋਈ ਹੈ ਪਾਕਿਸਤਾਨ ਨਾਲ ਹਾਂ ਮੁਲਾਕਾਤ ਹੋਈ ਹੈ ਕਿਤੇ ਕਿਤੇ ਨਾਲ ਹੋਈ ਹੈ ਨਾਲ ਉੱਧਰ ਇਹ ਆਪਣਾ ਮਕਬੂਲ ਹੈ ਪਿੰਡ ਕੋਠਿਆਂ ਵਾਲਾ ਅੱਛਾ ਵੀਰ ਜੀ ਅਸੀਂ ਬੜੇ ਬੜੇ ਮੁਤਾਸਰ ਹੋਏ ਤੁਹਾਡੀ ਗੱਪਸ਼ੱਪ ਸਾਰੀ ਸੁਣ ਕੇ ਆਪ ਬੀਤੀ ਸੁਣ ਕੇ ਅਤੇ ਇਹ ਇੱਕ ਇਸ ਤਰ੍ਹਾਂ ਦੀ ਆਪ ਬੀਤੀ ਹੈ ਕਿ ਇਹਦੇ 'ਤੇ ਇੱਕ ਪੂਰਾ ਨਾਵਲ ਲਿਖਿਆ ਜਾ ਸਕਦਾ ਹਾਂਜੀ ਹਾਂਜੀ ਲਿਖਿਆ ਜਾ ਸਕਦਾ ਜੀ ਬਿਲਕੁਲ ਕਾਫੀ ਗੱਲਾਂ ਐਸੀਆਂ ਨੇ ਜਿਹੜੀਆਂ ਬਰੀਕੀ ਗੱਲਾਂ ਜਿਹੜੀਆਂ ਅਸੀਂ ਤੁਹਾਨੂੰ ਨਹੀਂ ਪੁੱਛੀਆਂ ਜਾਂ ਜੋ ਤੁਹਾਡੇ ਜ਼ਿਹਨ 'ਚ ਨਹੀਂ ਆਈਆਂ ਅਤੇ ਅਗਰ ਇਹਨੂੰ ਬੰਦਾ ਤਫਸੀਲ ਨਾਲ ਬੰਦੇ ਕੋਲ ਟਾਈਮ ਇਤਨਾ ਹੋਏ ਤਾਂ ਬੰਦਾ ਇਹਨੂੰ ਪੂਰਾ ਮੁਕੰਮਲ ਸੁਣੇ ਅਤੇ ਇੱਕ ਕਿਤਾਬ ਲਿਖੀ ਜਾ ਸਕਦੀ ਹਾਂਜੀ ਬਿਲਕੁਲ ਅਸੀਂ ਅੱਲਾਹ ਪਾਕ ਦਾ ਸ਼ੁਕਰ ਅਦਾ ਕਰਦੇ ਹਾਂ ਕਿ ਅੱਜ ਤੁਸੀਂ ਸਾਡੇ ਕੋਲ ਬੈਠੇ ਹੋ ਆਮੀਨ
ਤੁਹਾਡੀ ਤੁਸੀਂ ਜ਼ਿੰਦਾ ਸਲਾਮਤ ਸਹੀ ਸਾਡੇ ਕੋਲ ਬੈਠੇ ਹੋ, ਸਾਨੂੰ ਆਪਣੀ ਆਪ ਬੀਤੀ ਸੁਣਾ ਰਹੇ ਹੋ, ਇਹੀ ਅੱਲਾ ਦਾ ਬੜਾ ਸ਼ੁਕਰ ਹੈ, ਇਹੀ ਸਭ ਤੋਂ ਵੱਧ ਸ਼ੁਕਰ ਅੱਲਾ ਪਾਕ ਦਾ, ਬਹੁਤ ਸ਼ੁਕਰੀਆ, ਮਿਹਰਬਾਨੀ, ਅੱਲਾ ਪਾਕ ਖੁਸ਼ ਰੱਖੇ, ਅਸੀਂ ਇਨਸ਼ਾਅੱਲਾ ਤੁਹਾਡੇ ਕੋਲ ਦੁਬਾਰਾ ਵੀ ਆਵਾਂਗੇ ਅਤੇ ਭਾਈ ਮਕਬੂਲ ਕੋਲ ਅਸੀਂ ਦੋਵੇਂ ਇਕੱਠੇ ਹੋ ਕੇ ਜਾਵਾਂਗੇ ਇਨਸ਼ਾਅੱਲਾ। ਬਹੁਤ ਸ਼ੁਕਰੀਆ, ਸਲਾਮ ਅਲੈਕੁਮ।